संगत टीवी दे समूह दर्शकों नू सत श्री अकाल। वाहिगुरू जी का खालसा, वाहिगुरू जी की फतेह। हर बुधवार की तरह NRI प्रोग्राम लैके आप दी सेवा विच हाजिर हाँ। तो अज मेरे नाल मैडम दलजीत कौर जी नजरान, जिहड़े कि बहुत वारी आप उन्हां दे प्रोग्राम सुनते हो। अज भी तुसी एक घंटा पहलों उन्हां दा प्रोग्राम लाइव देखिया, जिहड़े कि इमीग्रेशन दे बड़े तजर्बेकार वकील हन। अते बाकी जो फैमिली प्रॉब्लम हुंदी उहदे विच वी काफ़ी तजर्बा रखते हैं। सो अज उन्हां नूं मैं जी आया कहिंदा हां, वेलकम करदा हां कि वो अपना कीमती समा छड्ड के मेरे नाल वी शो दे विच हाजिर होए हन। सो दलजीत जी, मैं सब तो पहलां ते यही गल तुहाडे नाल करनी, भावां तुसीं पहलों वी एक घंटा शो खत्म होया तुहाडा, उहदे च इमीग्रेशन दीआं ते तुसीं गल्लां काफ़ी शायद दसियां ही होणगीआं, पर मैं ये पुछना चाहुंदा भी जिस तरह हुण कोविड दा थोड़ा जिहा मतलब कंट्रोल होया ते कुछ खुल मिल रही आ, क्योंकि जिथे अपने इत्थे विआह करन दा 6 बंदे दी इजाज़त सी, फिर 15 दी होई, फिर 30 दी होई, लेकिन हुण वी जिहड़ी इस वेले चल रही आ हॉल दे मुताबिक आ, जिस तरह साडे सहली सीट गुरद्वारा वल्लरहंट दे विच 100 बंदा तकरीबन उत्थे अलाउड कर दिता, बाकी हालां की कपैसिटी के हिसाब न जो छोटे आ तो उत्थे थोड़ी आ, लेकिन 19 नूं हो सकदा वी भी बिल्कुल फ्री हो रहा है। 19 तो बाद मैं सुनिया कि अनलिमिटेड है, अनलिमिटेड शायद हो जाए। मेरा कहण तो भाव दसण तो भी गुरद्वारां दे विच बड़ी जोर शोर नाल व्याहां दी बुकिंग हो रही आ, ते बहुत सारे साडे परिवार इस तरह भी रुके बैठे सी, किसी ने इंडिया च बच्चे का विआह करन जाणा सी, किसी ने लड़की का करन जाणा सी, किसी ने लड़के का करन जाणा सी, पर कोविड ने एकदम स्टॉप करके रखिया। तो हुण बहुत सारे केस इदां दे मेरे नॉलेज भी आए भी जिहड़े मंगेतर करके मंगा लिए, क्योंकि जाना भी हजे भी औखा थोड़ा जिहा, काफ़ी कुछ करना पैंदा। जिहड़ा मंगेतर जे इंडिया चों लड़की आउणा जां लड़के ने आउणा, की मंगेतर दा ते जे मैरिज करके बच्चे नूं मंगाउणा, इहदे च की अंतर, इहदे लई थोड़ा जिहा साडे दर्शकां नूं तुसीं दसो जी। बस ए मेन अंतर तो एक ही है भी मंगेतर तो विआह तो पहला तुसी मंगा सकते हो, उन्होंने विआह उहदे लई मैरिज सर्टिफिकेट की जरूरत नहीं है, ठीक है। पर जो आप स्पाउस वीजे तो विआह तो बाद मंगाने उदो फिर मैरिज सर्टिफिकेट इना ही फर्क है, बाकी रिक्वायरमेंट सारी। हाँ जी, रिक्वायरमेंट्स मेनली उही ने। अच्छा जी, इंग्लिश का टेस्ट भी इंडिया तो करना पैंदा, मेडिकल टेस्ट भी चाहिए, अच्छा, सिर्फ मैरिज सर्टिफिकेट नहीं चाहिए। तो बाकी फर्क यह है कि उन्होंने मंगेतर वीजा जो 6 महीनों का सिर्फ मिलता है, जी जी, 6 महीनों के इतने आके उन्होंने विआह करवाना है। हाँ, मैरिज सर्टिफिकेट मिलने तो बाद वो जो वीजा फिर वो स्पाउस वीजे दे विच चेंज हो जाएगा, ठीक है। अगे उन्होंने फिर 2.5 साल का वीजा मिल जाना। हाँ जी, बाकी होम ऑफिस दी फीस हुंदी है, फिर इत्थे आके 2.5 साल दे वीजे लई फिर तकरीबन 2500 पाउंड खर्चा हुंदा, जिहदे विच 1500 पाउंड NHS दी फीस आ, 1033 होम ऑफिस दी फीस है। कई बार फिंगरप्रिंट्स दा भी लैंदे एक्स्ट्रा जे फ्री अपॉइंटमेंट नहीं मिलदी, तकरीबन 2600-2700 दे विच पैंदा है। ये किद्दां, इहदे च की डिफरेंट है भी फ्री अपॉइंटमेंट ते पैसे? जदों आपां किसे दी एप्लीकेशन ऑनलाइन सबमिट कर दिंदे आ जी, ते जिहड़ियां हुण लोकल अपॉइंटमेंट्स आ फिंगरप्रिंट्स दीआं, ओह कई बार फ्री अपॉइंटमेंट्स है नहीं गी। अच्छा, जदां तां तुसीं वेट कर लो भी फ्री अपॉइंटमेंट दी वेट करदे रहो, फिर असीं देखदे रहिंदे एवरी डे जे फ्री वाली हैगी अपने क्लाइंटां नूं असीं फ्री बुक कर दिंदे, पर कई बार इदां हुंदा क्लाइंट रश करदे आ भी साडी जल्दी बुक करो, तो फिर असीं उहनां नूं एडवाइस करदे कि तुसीं पे करके लै लो भावें अज लै लो। ਇਹ ਫਿਰ ਗਵਰਨਮੈਂਟ ਨੇ ਇੱਕ ਪੈਸੇ ਬਣਾਉਣ ਦਾ ਢੰਗ ਰਚਿਆ ਹੋਇਆ। ਹਾਂਜੀ ਬਿਲਕੁਲ, ਪੈਸੇ ਬਣਾਉਣ ਦਾ ਇਹ ਹੋਮ ਆਫਿਸ ਦਾ ਤਰੀਕਾ, ਲੋਕੀ ਪੇ ਕਰਦੇ ਨੇ ਹੁਣ ਜਿਨ੍ਹਾਂ ਨੂੰ ਕੰਮਾਂ ਤੇ ਜ਼ਰੂਰਤ ਹੁੰਦੀ। ਉਹਦੀ ਕਿੰਨੀ ਕੁ ਫੀਸ ਤਕਰੀਬਨ ਹੁੰਦੀ ਹੈ? 110 ਪਾਉਂਡ ਤੋਂ ਲੈ ਕੇ 200 ਪਾਉਂਡ ਤੱਕ ਹੁੰਦੀ। ਅੱਛਾ, ਹਾਂਜੀ। ਇਹ ਵੀ ਜਿੰਨਾ ਵੀ ਕਵਿਕ ਕਰਨੀ ਆ ਜਾਂ ਕਿੱਦਾਂ ਉਹ ਤੁਸੀਂ ਸੈਟਰਡੇ ਸੰਡੇ ਕਰਨੀ ਆ 100 ਪਾਉਂਡ ਐਕਸਟਰਾ ਕਰ ਲਓ, ਸੈਟਰਡੇ ਸੰਡੇ ਵੀ ਦੇਈ ਜਾਂਦੇ ਆ। ਅੱਛਾ, ਹਾਂਜੀ, ਸੋਲੀਹਲ ਹੋਮ ਆਫਿਸ ਦਿੰਦੇ ਆ 170 ਪਾਉਂਡ ਦੇ, 80 ਪਾਉਂਡ ਦੇ, 210 ਪਾਉਂਡ ਸੰਡੇ ਵੀ ਦੇਈ ਜਾਂਦੇ ਆ। ਮਾਰਨਿੰਗ ਲੈ ਲਓ 10 ਵਜੇ ਲੈ ਲਓ, 8 ਵਜੇ ਲੈ ਲਓ, ਸਵੇਰੇ 7 ਵਜੇ ਲੈ ਲਓ। ਕਈ ਵਾਰੀ ਮਿਲਦੀ ਨੀ ਹੈ,
ਡਿਪੈਂਡ ਕਰਦਾ ਤੁਹਾਡੀ ਟਾਈਪ ਆਫ ਐਪਲੀਕੇਸ਼ਨ ਤੇ। ਅੱਛਾ ਜੀ, ਜਿਹੜੀ ਮੈਂ ਗੱਲ ਨੋਟ ਕੀਤੀ, ਜਿਹੜੇ ਯੂਰੋਪੀਅਨ ਐਪਲੀਕੇਸ਼ਨਸ ਆ ਜਾਂ ਉਹਨਾਂ ਦੇ ਫੈਮਿਲੀ ਮੈਂਬਰਸ ਦੀ ਐਪਲੀਕੇਸ਼ਨ ਆ ਪ੍ਰੀ ਸੈਟਲ ਸਟੇਟਸ ਦੀਆਂ, ਹਾਂ ਜੀ, ਕਿਉਂਕਿ ਉਹ ਫ੍ਰੀ ਐਪਲੀਕੇਸ਼ਨ ਆ, ਹੋਮ ਆਫਿਸ ਉਹਦਾ ਕੋਈ ਚਾਰਜ ਨਹੀਂ ਕਰਦਾ, ਉਹਨਾਂ ਨੂੰ ਇਹ ਪੈਸੇ ਲੈ ਬਗੈਰ ਅਪੁਆਇੰਟਮੈਂਟ ਜਲਦੀ ਦਿੰਦੇ ਨਹੀਂ ਹੈ, ਕਿਉਂਕਿ ਸੋਚਦੇ ਇਹਨਾਂ ਨੇ ਫ੍ਰੀ 'ਚ ਲੈਣੀ ਆ ਤਾਂ ਇਹ 200-150 pounds ਤਾਂ ਦੇ ਹੀ ਸਕਦੇ ਆ। ਜਿਹੜੀਆਂ ਪੇਡ ਐਪਲੀਕੇਸ਼ਨਾਂ ਜਦੋਂ ਜਿਨ੍ਹਾਂ ਤੋਂ 2400-2500 ਲੈ ਲੈਂਦੇ ਆ ਉਹਨਾਂ ਨੂੰ ਇਹ ਆਫਰ ਕਰ ਦਿੰਦੇ। ਓਹ ਠੀਕ, ਮੈਨੂੰ ਲੱਗਦਾ ਕੁਛ ਇਸ ਤਰ੍ਹਾਂ ਦਾ ਇਹਨਾਂ ਨੇ ਹਿਸਾਬ ਲਾਇਆ ਹੋਇਆ, ਪੈਸਾ ਕਾਫੀ ਬਣਾ ਰਿਹਾ ਹੋਮ ਆਫਿਸ ਜਿਹੜਾ। ਹਾਂਜੀ ਬਿਲਕੁਲ ਬਿਲਕੁਲ, ਤੇ ਘਰ ਇਹ ਵੀ ਲੋਕਾਂ 'ਤੇ ਕਾਫੀ ਬਰਡਨ, ਪਰ ਚਲੋ ਜਿਹੜੇ ਕੰਮ ਕਰਦੇ ਆ। ਅੱਛਾ, ਫਿਰ ਉਹਦੇ ਮੰਗੇਤਰ ਲਈ ਕਿੰਨਾ ਸਮਾਂ ਲੱਗਦਾ ਅਪਲਾਈ ਕਰਨ ਲਈ ਮੰਗੇਤਰ ਦਾ, ਕੀ ਤੁਸੀਂ ਮੰਗੇਤਰ ਬਾਰੇ ਜ਼ਰਾ ਦੱਸੋ। ਹਾਂਜੀ, 6-8 weeks 'ਚ ਮੰਗੇਤਰ ਵੀਜ਼ਾ ਮਿਲ ਜਾਂਦਾ। ਅੱਛਾ ਜੀ, ਉਹਦੇ ਵਾਸਤੇ ਇੱਥੋਂ ਜਿਹੜੇ ਪੇਪਰ ਪਹਿਲਾਂ ਚਾਹੀਦੇ ਆ, ਪਰ ਜਿਹਨੇ ਬੰਦੇ ਨੇ ਸਪੌਂਸਰ ਕਰਨਾ ਜੀ ਉਹਦੇ ਵਾਸਤੇ 6 ਮਹੀਨੇ ਦੀਆਂ ਪੇ ਸਲਿਪਸ, ਬੈਂਕ ਸਟੇਟਮੈਂਟ 6 ਮਹੀਨੇ ਦੀਆਂ, ਹਾਂਜੀ, P60 ਜੋਬ ਲੈਟਰ ਤੇ ਘਰ ਦਾ ਪ੍ਰੂਫ ਅਕੋਮੋਡੇਸ਼ਨ ਜਿੱਥੇ ਤੁਸੀਂ ਰਹਿੰਦੇ ਆ, ਹਾਂਜੀ, ਉਹ ਜਿਹੜੇ ਟਾਈਟਲ ਡੀਡ ਪ੍ਰੋਪਰਟੀ ਦੀ ਚਾਹੀਦੀ ਹੈ, ਤੁਹਾਡਾ ਪਾਸਪੋਰਟ ਚਾਹੀਦਾ, ਸਪੌਂਸਰਸ਼ਿਪ ਡੈਕਲਰੇਸ਼ਨ ਚਾਹੀਦੀ ਹੈ, ਜੇ ਪ੍ਰੋਪਰਟੀ ਪੇਰੈਂਟਸ ਦੇ ਨਾਲ ਤੁਸੀਂ ਰਹਿੰਦੇ ਆ ਤਾਂ ਪੇਰੈਂਟਸ ਵੱਲੋਂ ਇੱਕ ਚਿੱਠੀ ਲੱਗ ਜੂਗੀ ਜੀ, ਉਹਨਾਂ ਦੀ ਪ੍ਰੋਪਰਟੀ ਦੀ ਟਾਈਟਲ ਡੀਡ ਨਾਲ ਲੱਗ ਜੂਗੀ ਠੀਕ, ਤੇ ਉਹਨਾਂ ਵੱਲੋਂ ਉਹਨਾਂ ਦੀ ਜਿਹੜੇ ਪਾਸਪੋਰਟ ਦੀਆਂ ਕਾਪੀਆਂ ਨਾਲ ਲੱਗ ਜਾਣਗੀਆਂ। ਫਿਰ ਇੰਡੀਆ ਤੋਂ ਬਾਕੀ ਇੰਗਲਿਸ਼ ਦਾ ਟੈਸਟ A1 ਉਹ ਚਾਹੀਦਾ ਆ, A1 ਮੈਡੀਕਲ ਸਰਟੀਫਿਕੇਟ ਜਿਹਨੂੰ ਆਪਾਂ TV ਸਰਟੀਫਿਕੇਟ ਵੀ ਕਹਿ ਦਿੰਦੇ ਹਾਂ, ਹਾਂਜੀ, ਉਹ ਚਾਹੀਦਾ, ਤੇ ਬਾਕੀ ਇੰਡੀਆ ਤੋਂ ਜਿਹੜੇ ਜਿਹਨੇ ਆਉਣਾ ਉਹਦੇ ਪਾਸਪੋਰਟ ਦੀ ਡਿਟੇਲ ਚਾਹੀਦੀ, ਘਰ ਦਾ ਐਡਰੈਸ, ਟੈਲੀਫੋਨ, ਈਮੇਲ। ਇਸ ਤੋਂ ਇਲਾਵਾ ਜਿਹੜੇ ਇੱਥੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੀ, ਇਹ ਉਹਨਾਂ ਲੋਕਾਂ ਲਈ ਰਿਕੁਆਇਰਮੈਂਟਸ ਆ ਜਿਹੜੇ ਇੰਪਲੋਇਮੈਂਟ ਦੇ ਵਿੱਚ ਆ, ਜਿਹੜੇ ਕਿਸੇ ਲਈ ਕੰਮ ਕਰਦੇ ਆ। ਜੇ ਤੁਸੀਂ ਸੈਲਫ ਇੰਪਲੋਇਡ ਆ ਤਾਂ ਟੋਟਲੀ ਡਿਫਰੈਂਟ ਰਿਕੁਆਇਰਮੈਂਟਸ ਆ, ਉਹਦਾ ਪੇਪਰ ਵਰਕ ਬਹੁਤ ਕੰਪਲੀਕੇਟਿਡ ਹੈ ਸੈਲਫ ਇੰਪਲੋਇਡ ਦਾ। ਹਾਂਜੀ, ਅੱਛਾ ਜੀ, ਮੰਨ ਲਓ ਤੁਹਾਡੀ ਕੰਪਨੀ ਆ ਜਿਹੜੀ, ਮੰਨ ਲਓ ਤੁਹਾਡੀ ਕੋਈ ਕੰਪਨੀ ਹੈਗੀ ਆ ਜੀ, ਤੁਸੀਂ ਉਹਦੇ ਲਈ ਕੰਮ ਕਰਦੇ ਆ, ਤੁਸੀਂ ਸੈਲਫ ਇੰਪਲੋਇਡ ਰਜਿਸਟਰ ਆ ਜੀ, ਉਹ ਜਿਹੜਾ ਕੰਪਨੀ ਦੀ ਟੈਕਸ ਰਿਟਰਨ ਹੁੰਦੀ ਆ ਉਹਨੂੰ ਕਹਿੰਦੇ ਆ CT 600। ਅੱਛਾ ਜੀ, ਉਹ ਕੰਪਨੀ ਦੀ ਟੈਕਸ ਰਿਟਰਨ ਦਾ ਜਿਹੜਾ ਪੀਰੀਅਡ ਹੁੰਦਾ, ਮੰਨ ਲਓ September 2019 ਤੋਂ September 2020 ਤੱਕ ਦਾ ਟੈਕਸ ਪੀਰੀਅਡ ਆ ਉਹਦਾ ਕੰਪਨੀ ਦਾ, ਤਾਂ ਆਪਾਂ ਜਿਹੜਾ ਪੇਪਰ ਵਰਕ ਹੋਮ ਆਫਿਸ ਨੂੰ ਦੇਣਾ ਉਹ 12 ਮਹੀਨਿਆਂ ਦੇ ਨਾਲ ਮੈਚ ਕਰਦਾ ਦੇਣਾ। ਅੱਛਾ, ਇਹ ਨਹੀਂ ਵੀ ਆਪਾਂ ਲਾਸਟ 12 months ਦਾ ਦੇਣਾ, CT 600 ਨਾਲ ਮੈਚ ਕਰਦੇ 12 ਮਹੀਨੇ ਆਪਾਂ ਚੂਜ਼ ਕਰਨੇ ਆ, ਉਹਦੇ ਨਾਲ ਮੈਚ ਕਰਦੀਆਂ ਆਪਾਂ ਆਪਣੀਆਂ ਬੈਂਕ ਸਟੇਟਮੈਂਟ ਦੇਣੀਆਂ, ਕੰਪਨੀ ਦੀ ਬੈਂਕ ਸਟੇਟਮੈਂਟ ਦੇਣੀਆਂ, ਟੈਕਸ ਰਿਟਰਨ ਦੇਣੀਆਂ, ਅਕਾਊਂਟੈਂਟ ਦੀ ਲੈਟਰ ਦੇਣੀ ਆ, ਜੇ ਆਪਾਂ ਟੈਕਸ ਪੇ ਕੀਤਾ ਉਹਦਾ ਪ੍ਰੂਫ ਨਾਲ ਦੇਣਾ। ਹਾਂਜੀ, ਨਹੀਂ ਮੇਰਾ ਮਤਲਬ ਇਹ ਕੰਮ ਤਾਂ ਅਕਾਊਂਟੈਂਟ ਦਾ ਨਾ, ਜਿਹੜਾ ਸੈਲਫ ਇੰਪਲੋਇਡ ਬੰਦਾ ਉਹਦੇ ਅਕਾਊਂਟੈਂਟ ਨੇ ਇਹ ਚੀਜ਼ਾਂ ਕਰਨੀਆਂ, ਪਰ ਉਹ ਉਹਦੇ 'ਚ ਫਿਰ ਤੁਸੀਂ ਕਹਿੰਦੇ ਮੈਚ ਤਾਂ ਕਰਦਾ ਹੀ ਹੋਊਗਾ ਜਿਹੜਾ ਉਹਨਾਂ ਦੇ ਨਾਲ ਸਾਰਾ। ਨਹੀਂ, ਇਹ ਗਲਤਫਹਿਮੀ, ਇਹ ਸਾਡੇ ਲੋਕਾਂ ਨੂੰ ਪਤਾ ਨਹੀਂ ਨਾ ਹੁੰਦਾ ਵੀ ਸਾਨੂੰ ਇਸ ਚੀਜ਼ ਦੀ ਜ਼ਰੂਰਤ ਪੈ ਸਕਦੀ ਹੈ, ਨਹੀਂ ਮੈਚ ਕਰਦਾ। ਮੈਂ ਤੁਹਾਨੂੰ ਜਿਹੜੀ ਸਾਡੇ ਐਕਸਪੀਰੀਅੰਸ ਕੋਈ ਐਗਜ਼ਾਮਪਲ ਦੇ ਦਿਓ, ਜਿੱਦਾਂ ਕਿ ਸਾਡੇ ਦਰਸ਼ਕਾਂ ਨੂੰ ਪਤਾ ਲੱਗ ਜਾਵੇ। ਐਗਜ਼ਾਮਪਲ ਇਹ ਆ ਵੀ CT 600 ਜਿਹੜੀ ਕੰਪਨੀ ਦੀ ਟੈਕਸ ਰਿਟਰਨ ਆ, ਹਾਂਜੀ, ਉਹਦੇ ਵਿੱਚ ਤਾਂ ਤੁਸੀਂ ਕੰਪਨੀ ਦੀ ਇਨਕਮ ਤਾਂ ਦਿਖਾਈ ਹੋਈ ਆ £1 million ਜੀ, ਜਿਹੜੀ ਤੁਹਾਡੀ ਪਰਸਨਲ ਇਨਕਮ ਆ ਉਹ 10,000 ਹੈ। ਹਾਂ, ਤੁਹਾਡੀ ਪਰਸਨਲ ਇਨਕਮ 18,600 ਹੋਣੀ ਚਾਹੀਦੀ ਆ, ਫਿਰ ਸਪਾਸ ਮੰਗਾ ਸਕਦੇ। ਕਾਲ ਲੈ ਲਈਏ ਜੀ। ਹੈਲੋ ਹੈਲੋ ਸਤਿ ਸ੍ਰੀ ਅਕਾਲ ਜੀ ਕੌਣ ਬੋਲਦੇ ਕਿੱਥੋਂ ਬੋਲਦੇ ਜੀ ਹਾਂਜੀ ਮੈਂ ਕੁਲਵਿੰਦਰ ਆ ਅਸੀਂ ਇੱਥੇ ਲੰਡਨ ਤੋਂ ਬੋਲਦੇ ਆ ਹਾਂਜੀ ਹਾਂਜੀ ਅਸੀਂ ਹੈ ਨਾ ਪੁੱਛਣਾ ਆ ਕਿ ਮੇਰਾ ਹੈ ਨਾ ਇੰਡੀਅਨ ਪਾਸਪੋਰਟ ਆ ਜੀ ਉਹਦੇ ਤੇ ਅਮੈਰੀਕਾ ਦਾ ਵੀਜ਼ਾ ਲੱਗਾ ਆ 10
ਵੀਜ਼ਾ ਲੱਗਾ ਆ ਭੈਣ ਜੀ ਦੇਖੋ ਅਸੀਂ ਯੂਕੇ ਵੀਜ਼ਾ ਜਿਹੜਾ ਹੈਗਾ ਜਾਂ ਇਮੀਗ੍ਰੇਸ਼ਨ ਦੇ ਐਕਸਪਰਟ ਆ ਇਹ ਤੁਸੀਂ ਇਦਾਂ ਕਰੋ ਜਿਹੜੀ ਉੱਥੇ ਅਮਰੀਕਨ ਐਮਬੈਸੀ ਹੈਗੀ ਨਾ ਲੰਡਨ ਉਹਨਾਂ ਨੂੰ ਈਮੇਲ ਕਰਕੇ ਕਨਫਰਮ ਕਰੋ ਕਿ ਮੇਰੇ ਪੁਰਾਣੇ ਪਾਸਪੋਰਟ 'ਤੇ ਵੀਜ਼ਾ ਲੱਗਿਆ ਵੀ ਮੈਂ ਦੋਨੇ ਪਾਸਪੋਰਟ ਲੈ ਕੇ ਟਰੈਵਲ ਕਰ ਸਕਦੀ ਹਾਂ ਜਾਂ ਨਹੀਂ ਇੱਕ ਤਾਂ ਇਹ ਗੱਲ ਆ ਦੂਸਰਾ ਤੁਹਾਨੂੰ ਨਹੀਂ ਨਹੀਂ ਤੁਸੀਂ ਅਮਰੀਕਨ ਐਮਬੈਸੀ ਨਾਲ ਕਨਫਰਮ ਕਰੋ ਪਲੀਜ਼ ਅਸੀਂ ਅਸੀਂ ਅਮਰੀਕਨ ਵੀਜ਼ੇ ਦੇ ਐਕਸਪਰਟ ਨਹੀਂ ਹੈਗੇ ਜੇ ਅਸੀਂ ਕਿਹਾ ਹੋਊਗਾ ਉਹ ਜਿਹੜੇ ਇੰਡੀਅਨ ਪਾਸਪੋਰਟ 'ਤੇ ਯੂਕੇ ਦਾ ਵੀਜ਼ਾ ਲੱਗਿਆ ਹੁੰਦਾ ਨਾ ਉਹਦੀ ਉਹਦੀ ਗੱਲ ਹੋਊਗੀ ਜਾਂ ਓ ਸੀ ਆਈ ਦੀ ਵੀ ਹੋ ਸਕਦੀ ਆ ਵੀ ਜੇ ਓ ਸੀ ਆਈ ਪੁਰਾਣੇ ਪਾਸਪੋਰਟ ਦੇ ਤਾਂ ਦੋਨੇ ਲੈ ਕੇ ਟਰੈਵਲ ਕਰ ਸਕਦੇ ਹਾਂ
मेरे ख्याल तुहानू गलत फहम, असीं जिहड़ा अमेरिकन वीज़ा उहदे एक्सपर्ट नहीं हैगे। प्लीज़ अच्छा जी, उन्हां नूं अमेरिकन एम्बेसी नूं पुछणा पैणा। आ तुसीं उन्हां नूं ईमेल करके कन्फर्म करा लो, क्योंकि कई वारी उह टैलीफोन ते कह दिंदे हाँ तुसीं ट्रैवल कर सकदे हो, उत्थे तुहानू रोक लैण एयरपोर्ट ते, है ना। ਹਾਂਜੀ ਇਹੀ ਆ, ਇਹੀ ਤਾਂ ਤੁਸੀਂ ਰਾਈਟਿੰਗ ਦੇ ਵਿੱਚ ਕਨਫਰਮ ਕਰਾਓ ਪਲੀਜ਼। ਅੱਛਾ ਜੀ, ਓਕੇ ਜੀ, ਥੈਂਕ ਯੂ ਜੀ, ਥੈਂਕ ਯੂ ਓਕੇ। ਇਹੋ ਜੀ ਗੱਲ ਜਿਹੜੀ ਉਹ ਕਨਫਰਮੇਸ਼ਨ ਰਾਈਟ 'ਚ ਹੋਣੀ ਚਾਹੀਦੀ ਹੈ, ਨਹੀਂ ਤਾਂ ਉੱਥੇ ਕਹਿੰਦੇ ਉਦਾਂ। ਮੇਰਾ ਖਿਆਲ ਆ ਵੀ ਉਹਨਾਂ ਨੇ ਇਦਾਂ ਦੋ ਪਾਸਪੋਰਟ। ਇੱਕ ਹੋਰ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਵੀ ਜਿਹੜੇ ਜਿਹੜੇ ਹੁਣ ਮੰਨ ਲਓ 3-4 ਇੰਡੀਅਨ ਪਾਸਪੋਰਟ ਕੈਰੀ ਕਰਦੇ ਆ ਨਾ, ਸਾਡੇ ਜਿਹੜੇ ਬਜ਼ੁਰਗ ਹੈਗੇ ਖਾਸ ਕਰਕੇ, ਹਾਂਜੀ, ਮੰਨ ਲਓ ਉਹਨਾਂ ਦਾ ਪੁਰਾਣੇ ਪਾਸਪੋਰਟ 'ਤੇ ਅਮੈਰੀਕਾ ਦਾ ਵੀਜ਼ਾ ਲੱਗਿਆ, ਅਮੈਰੀਕਾ ਦੇ ਤਾਂ ਚਲੋ ਆਪਣੇ ਰੂਲਸ ਹੈ ਪਤਾ ਕਰ ਲੈਣਗੇ, ਹਾਂਜੀ, ਇਹਨਾਂ ਕੋਲੇ BRP ਕਾਰਡ ਹੋਣਾ ਵੀ ਜ਼ਰੂਰੀ ਆ ਅਮੈਰੀਕਾ ਟਰੈਵਲ ਕਰਨ ਵਾਸਤੇ, ਇੱਥੇ ਦਾ UK ਦਾ BRP ਕਾਰਡ। ਅੱਛਾ ਜੀ, ਹਾਂਜੀ, ਜੇ ਪੁਰਾਣੇ ਪਾਸਪੋਰਟ 'ਤੇ ਕਿਸੇ 'ਤੇ ਇਨਡੈਫੀਨਿਟ ਲੀਵ ਦੀ ਸਟੈਂਪ ਲੱਗੀ ਆ, ਉਹ ਏਅਰਪੋਰਟ 'ਤੇ ਇਸ ਗੱਲ ਲਈ ਵੀ ਰੋਕ ਸਕਦੇ। ਅੱਛਾ ਜੀ, ਕਾਲ ਲੈ ਲਈਏ ਜੀ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ? ਜੀ ਮੈਂ ਬਰਮਿੰਘਮ ਤੋਂ ਸੁਣਦਾ ਬੋਲਦੀ ਹਾਂ। ਜੀ ਹਾਂਜੀ, ਭੈਣ ਜੀ ਨਾਲ ਗੱਲ ਕਰਨੀ। ਕਰੋ ਜੀ, ਹਾਂਜੀ ਹਾਂਜੀ ਹਾਂਜੀ, ਦੱਸੋ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀ। ਭੈਣ ਜੀ, ਮੈਂ ਆਪਣੇ ਭਰਾ ਨੂੰ ਇੱਥੇ ਯੂਰਪ ਦੇ ਦੇਸ਼ 'ਤੇ ਪੇਪਰ ਭੇਜਿਆ ਸੀ ਜੀ, ਤਾਂ ਹੋਮਸ ਵਾਲੇ ਕਹਿੰਦੇ ਤੁਹਾਡੇ ਉਹਨਾਂ ਨੇ ਪਾਸਪੋਰਟ ਤਾਂ ਭੇਜਿਆ ਨਹੀਂ, ਈਮੇਲ 'ਚ ਲਿਖ ਕੇ ਭੇਜ ਦਿੱਤਾ ਵੀ ਤੁਹਾਡੇ ਪੇਪਰ ਨਹੀਂ ਸਾਨੂੰ ਮਿਲੇ, ਤਾਂ ਜਾਂ 28 ਦਿਨਾਂ 'ਚ ਅਪੀਲ ਤੁਸੀਂ ਕਰ ਲਓ ਜਾਂ ਦੁਬਾਰਾ ਪੇਪਰ ਭੇਜੋ। ਜੇ ਉਹਨਾਂ ਨੇ ਅਪੀਲ ਕਰਨ ਲਈ ਕਿਹਾ ਆ, ਫਿਰ ਇਹਦਾ ਮਤਲਬ ਤਾਂ ਇਹ ਹੋ ਗਿਆ ਉਹ ਰਿਫਿਊਜ਼ ਕਰਤੀ ਆ ਉਹਨਾਂ ਨੇ ਐਪਲੀਕੇਸ਼ਨ। ਉਹ ਕਹਿੰਦੇ ਜਿਹੜੇ ਪੇਪਰ ਭਰਦੇ ਮਿਲੇ ਨਹੀਂ ਸਾਨੂੰ। ਹਾਂਜੀ, ਉਹ ਪਤਾ ਕੀ ਹੁੰਦਾ ਹੈ, ਜਦੋਂ ਤੁਸੀਂ ਐਪਲੀਕੇਸ਼ਨ ਇੱਥੋਂ ਲਾਈ ਸੀ ਕਿ ਇੰਡੀਆ ਤੋਂ ਲਾਈ ਸੀ? ਉਹ ਫਿਰ ਹਾਂਜੀ, ਉਹ ਫਿਰ ਤੁਸੀਂ ਜਦੋਂ ਪੇਪਰ ਸਕੈਨ ਕੀਤੇ ਆ ਨਾ, ਉਹ ਸਕੈਨ ਕੀਤਾ ਹੋਇਆ ਬੰਡਲ ਉਹਨਾਂ ਨੂੰ ਪ੍ਰੋਪਰ ਮਿਲਿਆ ਨਹੀਂ ਹੈ, ਉਹ ਗਲਤੀ ਹੋ ਗਈ ਤੁਹਾਨੂੰ। ਤੁਸੀਂ ਅਪੀਲ ਕਰ ਲਓ, ਬੈਟਰ ਇਹੀ ਹੋਊਗਾ, ਕਿਉਂਕਿ ਹੁਣ ਨਵੀਂ ਐਪਲੀਕੇਸ਼ਨ ਤਾਂ 30 ਜੂਨ ਤੋਂ ਬਾਅਦ ਲੱਗਣੀ ਨਹੀਂ ਹੈ। ਅੱਛਾ, ਹੁਣ ਹੁਣ ਅੱਗੇ ਮੰਗ ਲੱਗਣੀ ਨਹੀਂ ਹੈ ਜਿਹੜੇ ਯੂਰਪ ਸਾਡੇ ਮਾਪੇ ਨੂੰ ਆਪਣੇ? ਨਹੀਂ, ਉਹ ਤਾਂ ਖਤਮ ਹੋ ਗਿਆ ਨਾ, ਪਰ ਤੁਸੀਂ ਹੁਣ ਅਪੀਲ ਕਰ ਸਕਦੇ ਆ ਉਹਦੇ ਖਿਲਾਫ। ਅੱਛਾ, ਇੱਥੋਂ ਹੋਊਗੀ ਅਪੀਲ? ਹਾਂਜੀ, ਇੱਥੋਂ ਹੋਊਗੀ। ਤੁਸੀਂ ਸੰਗਤ ਟੀਵੀ ਤੋਂ ਮੇਰਾ ਨੰਬਰ ਲੈ ਕੇ ਫੋਨ ਕਰ ਲਿਓ, ਮੈਂ ਤੁਹਾਨੂੰ ਫਿਰ ਪ੍ਰੋਸੀਜਰ ਦੱਸ ਦੂੰ, ਕੱਲ ਨੂੰ 9 ਤੋਂ 5 ਦੇ ਵਿੱਚ ਗੱਲ ਕਰ ਲਿਓ। ਅੱਛਾ ਜੀ, ਓਕੇ। ਹੋਰ ਕੋਈ ਸਾਧਨ ਹੈ ਜੇ ਦੁਬਾਰਾ ਪੇਪਰ ਭੇਜੀਏ ਇੱਥੋਂ, ਹਨਾ? ਨਹੀਂ, ਜੇ ਰਿਫਿਊਜ਼ ਹੋ ਗਿਆ ਨਾ, ਜਿਹੜਾ ਤੁਸੀਂ ਕਹਿ ਰਹੇ ਉਹ ਕਹਿੰਦੇ ਅਪੀਲ ਕਰ ਲਓ, ਉਦੋਂ ਕਹਿੰਦੇ ਹੁੰਦੇ 28 ਦਿਨਾਂ 'ਚ ਅਪੀਲ ਕਰ ਲਓ, ਜਦੋਂ ਲੈਟਰ ਰਿਫਿਊਜ਼ਲ ਲੈਟਰ 'ਤੇ ਲਿਖਦੇ ਆ ਨਾ ਇਹ ਗੱਲ, ਉਹ ਹਾਂਜੀ ਉਹ ਰਿਫਿਊਜ਼ ਕਰਤਾ ਉਹਨਾਂ ਨੇ ਅਫੀਸ਼ਲੀ। ਅੱਛਾ ਜੀ, ਚਲੋ ਠੀਕ ਹੈ, ਓਕੇ ਜੀ, ਥੈਂਕ ਯੂ ਜੀ। ਅਤੇ ਇਹ ਜਿਹੜੇ ਇਸ ਤਰ੍ਹਾਂ ਪੇਪਰ ਉਹਨਾਂ ਨੂੰ ਮੇਰਾ ਖਿਆਲ ਹੈ ਜਿਹੜੇ ਔਨਲਾਈਨ ਤੋਂ ਕੀਤਾ, ਜਿੱਦਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਨਾ, ਸਕੈਨ ਕਰਕੇ ਪ੍ਰੋਪਰ ਪੇਪਰ ਨਹੀਂ ਮਿਲੇ ਉਹਨਾਂ ਨੂੰ, ਤਾਂ ਫਿਰ ਉਹ ਰਿਫਿਊਜ਼ ਹੀ ਕਰਨਗੇ ਨਾ। ਬਿਲਕੁਲ, ਉਹ ਅਪੀਲ ਦਾ ਚਾਂਸ ਵੀ ਉਹਨਾਂ ਤਾਂ ਹੀ ਦਿੱਤਾ ਹੁਣ। ਹਾਂਜੀ, ਉਹ ਰਿਫਿਊਜ਼ਲ ਦੇ ਵਿੱਚ ਹੀ ਲਿਖਦੇ ਆ ਰਾਈਟ। ਕਾਲ ਲੈ ਲਈਏ। ਹੈਲੋ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ? ਮੈਂ ਨਸੀਬ ਕੌਰ ਬੋਲਦੀ ਹਾਂ ਸ਼ੈਫੀਲਡ ਤੋਂ ਜੀ। ਤੇ ਭਾਈ ਸਾਹਿਬ, ਮੇਰਾ ਪ੍ਰਸ਼ਨ ਸੀ ਕਿ ਸਾਨੂੰ ਇੰਡੀਆ ਤੋਂ ਮਤਲਬ ਅੱਗੇ ਅਸੀਂ ਸਾਲ ਪਿੱਛੋਂ ਜਾਂਦੇ ਸੀ ਤੇ ਘਰ ਵੇਖ ਕੇ ਆਉਂਦੇ ਸੀ, ਸਾਡਾ ਉੱਥੇ ਆਪਦੇ ਘਰ ਦੀ ਰਾਖੀ ਵਾਸਤੇ ਨਾ ਇੱਕ ਮਤਲਬ ਵਾਚਮੈਨ ਕਹਿ ਲੋਕ ਫੈਮਿਲੀ ਬਿਠਾਈ ਹੋਈ ਸੀਗੀ ਘਰ ਦੀ ਰਾਖੀ ਵਾਸਤੇ ਜੀ, ਤੇ ਉਹ ਫੈਮਿਲੀ ਸੀ ਕਲਕੱਤੇ ਤੋਂ, ਤੇ ਉਹਨਾਂ ਨੂੰ ਕੋਈ ਐਮਰਜੈਂਸੀ ਪੈ ਗਈ ਤੇ ਉਹ ਅਪ੍ਰੈਲ ਦੇ ਵਿੱਚ ਨਾ ਫੈਮਿਲੀ ਵਾਪਸ ਚਲੀ ਗਈ। ਹਾਂਜੀ, ਤੇ ਉਹ ਸਾਡਾ ਘਰ ਸੁਣਨਾ, ਉਹ ਚਾਬੀ ਸਾਡੇ ਗੁਆਂਢੀਆਂ ਨੂੰ ਦੇ ਗਏ, ਤੇ ਮੈਂ ਪੁੱਛਣਾ ਸੀ ਕਿ ਸਾਡਾ ਇੰਡੀਆ ਜਾਣ ਦਾ ਇਹ ਰੀਜ਼ਨ ਬਣ ਸਕਦਾ ਹੈ ਕਿ ਨਹੀਂ? ਹਾਂਜੀ, ਹੁਣ ਤੁਸੀਂ ਤੁਸੀਂ ਤੁਹਾਡੇ ਕੋਲ ਪਾਸਪੋਰਟ ਇੰਡੀਅਨ ਆ ਕਿ ਬ੍ਰਿਟਿਸ਼ ਆ? ਨਹੀਂ, ਸਾਡਾ ਪਾਸਪੋਰਟ ਹੈਗਾ ਆ ਦੂਜਾ ਸਿਟੀਜ਼ਨ ਆ ਇੱਥੋਂ ਦੇ ਅਸੀਂ, ਤੇ OCI ਆ ਤੁਹਾਡੇ ਕੋਲ? ਹਾਂਜੀ ਹਾਂਜੀ, ਫਿਰ ਤੁਸੀਂ ਕੌਂਸਲੇਟ ਨਾਲ ਗੱਲ ਕਰੋ, ਕਿਉਂਕਿ ਅੱਜ ਮੇਰੀ ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਵੀ ਜੇ ਤੁਸੀਂ ਇੰਡੀਅਨ ਸੀਗੇ ਪਹਿਲਾਂ, ਇਹ ਗੱਲ ਤੁਸੀਂ ਪ੍ਰੂਵ ਕਰ ਸਕਦੇ ਹੋ ਵੀ ਉੱਥੇ ਤੁਹਾਡਾ ਘਰ ਬਾਰ ਹੈਗਾ ਜਾਂ ਤੁਸੀਂ ਇੰਡੀਅਨ ਓਰੀਜਨ ਦੇ ਆ, ਤੁਹਾਡੇ ਕੋਲ ਰੀਜ਼ਨ ਹੈਗਾ ਤਾਂ ਤੁਹਾਨੂੰ ਅਸੀਂ ਵੀਜ਼ਾ ਦੇ ਸਕਦੇ। ਨਹੀਂ ਜੀ, ਉਹਨਾਂ ਕੋਲ OCI ਹੈਗਾ ਨਾ ਜੀ, ਤੁਹਾਡੇ ਕੋਲ OCI ਵਾਲਾ ਤਾਂ ਕਰ ਸਕਦਾ ਟਰੈਵਲ, ਫਿਰ ਤੁਸੀਂ ਤੇ ਟਰੈਵਲ ਕਰ ਸਕਦੇ ਜੀ, ਤੁਹਾਨੂੰ ਕੋਈ ਪ੍ਰੋਬਲਮ ਹਾਂ ਕਰ ਸਕਦੇ ਆ, ਪਰ ਤੁਸੀਂ ਅਸੀਂ ਪਿਛਲੇ ਹਫਤੇ ਪ੍ਰੋਗਰਾਮ ਸੁਣਿਆ ਸੀ ਵੀ ਤੁਹਾਡਾ ਇੰਡੀਆ ਜਾਣ ਦਾ ਕੋਈ ਰੀਜ਼ਨ ਹੋਣਾ ਚਾਹੀਦਾ। ਨਹੀਂ ਜੀ, ਉਹ ਜਿਹੜੇ ਉਦਾਂ ਵਿਜ਼ਿਟਰ ਜਾਣੇ ਉਹਨਾਂ ਨੇ ਵਿਜ਼ਿਟਰ ਜਿਹੜੇ ਜੀ ਉਹਨਾਂ ਦੇ ਬਾਰੇ ਦੱਸਿਆ ਸੀ, ਜਿਹੜਾ ਕੋਈ ਵਿਜ਼ਿਟਰ ਜਾਂਦਾ ਨਾ ਜੀ, ਉਹਨਾਂ ਇੰਡੀਅਨ ਪਾਸਪੋਰਟ ਵਾਲਾ ਤੇ OCI ਵਾਲਾ, ਇਹਦੇ ਲਈ ਨਹੀਂ ਕੋਈ, ਇਹ ਤੁਸੀਂ ਜਾ ਸਕਦੇ ਆ,
ਪਰ ਉਹਦਾ ਤੁਹਾਨੂੰ ਇਹ ਦੱਸਣਾ ਤਾਂ ਫਿਰ ਵੀ ਪਊਗਾ ਵੀ ਤੁਸੀਂ ਉਹਦੇ 'ਚ ਕੋਈ ਵੀ ਗੱਲ ਹੈਗੀ ਜਾ ਸਕਦੇ ਤੁਸੀਂ, ਲੇਕਿਨ ਜਿਹੜਾ ਮਤਲਬ ਵੀਜ਼ਾ ਲੈਣਾ ਸੀ ਉਹਦੇ ਲਈ ਹੈਗੀ। ਹਾਂ ਜਿਹੜਾ OCI ਆ ਤੁਹਾਡਾ ਉਹ ਤੁਸੀਂ ਉਹਦਾ ਇੰਡੀਅਨ ਕੌਂਸਲੇਟ ਨਾਲ ਇੱਕ ਵਾਰੀ ਗੱਲ ਕਰ ਲਓ, ਪਰ OCI ਵਾਲੇ ਤੇ ਇੰਡੀਅਨ ਪਾਸਪੋਰਟ ਵਾਲੇ ਜਾ ਸਕਦੇ ਨੇ, ਬਾਕੀ ਜਿਹੜਾ ਤੁਸੀਂ ਕੋਵਿਡ ਦੀਆਂ ਉੱਥੇ ਦੀਆਂ ਰੈਸਟ੍ਰਿਕਸ਼ਨਸ ਆ ਨਾ ਉਹ ਫੋਲੋ ਕਰਨੇ ਪੈਣੇ, ਉੱਥੇ ਦੇ ਜਿਹੜੇ ਫਾਰਮ ਵਗੈਰਾ ਏਅਰਪੋਰਟ ਤੇ ਭਰਨੇ ਜਾਂ ਇੱਥੋਂ ਭਰ ਕੇ ਜਾਣੇ ਉਹ ਸਾਰਾ ਤੁਸੀਂ ਕਰਕੇ ਪ੍ਰੋਪਰਲੀ ਜਾਇਓ, ਪਰ ਤੁਸੀਂ ਜਾ ਸਕਦੇ ਆ। 19 ਤਰੀਕ ਤੋਂ ਬਾਅਦ ਸ਼ਾਇਦ ਦੇਖੋ ਉਦਾਂ ਵੀ ਕੁਝ ਪਤਾ ਲੱਗੇ। ਠੀਕ ਹੈ ਜੀ, ਵੇਟ ਕਰ ਲੈਣੀ ਮਿਹਰਬਾਨੀ। 19 ਤਰੀਕ ਤੋਂ ਬਾਅਦ ਸ਼ਾਇਦ ਜਿਹੜਾ ਵਾਪਸ ਆ ਕੇ ਕੁਆਰੰਟਾਈਨ ਕਰਨਾ ਹੋਟਲ 'ਚ ਉਹ ਵੀ ਬੰਦ ਹੋ ਜਾਵੇ, ਉਹ ਬੰਦ ਹੋ ਜਾਵੇ ਸ਼ਾਇਦ। ਜਿਹੜਾ ਹੋਟਲਾਂ 'ਚ ਹੋਟਲਾਂ 'ਚ ਸਜ਼ਾ ਕੱਟਣੀ ਪੈਂਦੀ ਸੀ 10 ਦਿਨ 1750 ਪਾਉਂਡ ਦੇ। ਹਾਂਜੀ ਹਾਂਜੀ। ਅਤੇ ਹਾਂਜੀ ਇਹ ਜਿਹੜਾ ਮਤਲਬ ਚਲੋ ਇਹ ਤਾਂ ਹੁਣ 19 ਨੂੰ ਉੱਦਾਂ ਪਤਾ ਲੱਗ ਜੂ, ਉਮੀਦ ਤਾਂ ਹੈਗੀ ਇਹਨਾਂ ਨੇ ਖੋਲ੍ਹ ਦੇਣਾ, ਪਰ ਇੰਡੀਆ 'ਚ ਵੀ ਹੁਣ ਤਾਂ ਕਾਫੀ ਥੱਲੇ ਆ ਗਿਆ। ਹਾਂਜੀ ਜਿਹੜਾ ਕੱਲ੍ਹ ਦੇ ਪਰਸੋਂ ਦੇ ਫਿਗਰ ਸੀਗੇ 111 ਦਿਨਾਂ ਦੇ ਵਿੱਚ ਸਭ ਤੋਂ ਘੱਟ ਕੇਸ ਹੋਏ ਆ ਇੰਡੀਆ ਦੇ ਵਿੱਚ। ਹੈਲੋ ਹੈਲੋ ਜੀ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ? ਸੁਖਵਿੰਦਰ ਕੌਰ। ਹਾਂਜੀ ਤੇ ਮੈਂ ਤੁਹਾਨੂੰ ਪੁੱਛਣਾ ਸੀਗਾ, ਵਕੀਲ ਨੂੰ ਪੁੱਛਣਾ ਸੀਗਾ ਮੈਂ ਵੀ ਮੇਰਾ ਲੜਕਾ ਨਾ ਇੰਡੀਆ ਤੋਂ ਮੁਗੇਤਰ ਮੰਗਾਉਣੀ ਚਾਹੁੰਦਾ ਆ ਜੀ, ਤੇ ਉਹਨਾਂ ਨੂੰ ਉੱਥੇ ਜਾਣਾ ਪੈਣਾ ਆ ਇੰਡੀਆ ਪਹਿਲਾਂ। ਉਹ ਪਹਿਲਾਂ ਮਿਲੇ ਆ ਕਦੇ? ਨਹੀਂ, ਫੋਨ ਤੇ ਗੱਲ ਹੁੰਦੀ ਆ। ਫੋਨ ਤੇ ਕਦੋਂ ਤੋਂ ਗੱਲ ਕਰ ਰਹੇ ਨੇ? ਇਹਨੂੰ ਹੋ ਗਿਆ 3 ਮਹੀਨੇ। ਉਹਦਾ ਪ੍ਰੂਫ ਹੈਗਾ ਤੁਹਾਡੇ ਕੋਲ? ਵਟਸਐਪ ਤੇ ਗੱਲ ਕਰਦੇ ਆ ਇਹ। ਹਾਂ ਬਸ ਫਿਰ ਉਹ ਦੇ ਦੇਣ ਕਿ 3 ਮਹੀਨੇ। ਹਾਂਜੀ ਇਹ ਮੰਗਾ ਸਕਦੇ ਆ। ਜਾਣਾ ਨਹੀਂ ਪੈਣਾ ਹੈ ਨਾ? ਨਹੀਂ ਜਾਣਾ ਨਹੀਂ ਪੈਣਾ, ਜਾਣ ਦਾ ਤਾਂ ਸਾਰਾ ਰੌਲਾ ਵੀ ਜਾ ਸਕਦੇ ਨਹੀਂ ਨਾ ਹੁਣ ਤੁਸੀਂ। ਉਹ ਤਾਂ ਅਸੀਂ ਕਹਿੰਦੇ ਆ ਵੀ ਸਾਤੋਂ ਜਾਣ ਨਹੀਂ ਹੋਣਾ ਹੈ ਤਾਂ ਸਿੱਧਾ ਮੰਗਾ ਲਈਏ। ਹਾਂਜੀ ਤੁਸੀਂ ਇੱਥੇ ਮੰਗਾ ਕੇ 6 ਮਹੀਨਿਆਂ ਦਾ ਵੀਜ਼ਾ ਸਿਰਫ ਮਿਲੂਗਾ, 6 ਮਹੀਨਿਆਂ ਦੇ ਵਿੱਚ ਮੈਰਿਜ ਕਰਾਉਣੀ ਪਊਗੀ ਇਹਨਾਂ ਨੂੰ। ਉਹ ਤਾਂ ਹੋ ਜਾਊਗੀ ਹੈ ਨਾ? ਹਾਂਜੀ ਤੁਸੀਂ ਫਿਰ ਜਿਹੜਾ ਪੁੱਲ ਪ੍ਰੋਸੀਜਰ ਆ ਮੈਂ ਤੁਹਾਨੂੰ ਦੱਸ ਦੂੰਗੀ, ਤੰਗਰ TV ਤੋਂ ਫੋਨ ਲੈ ਕੇ ਕੱਲ੍ਹ ਨੂੰ ਫਿਰ ਮੇਰੇ ਨਾਲ ਗੱਲ ਕਰ ਲਿਓ। ਓਕੇ ਜੀ, ਓਕੇ, ਥੈਂਕ ਯੂ ਤੁਹਾਡਾ। ਥੈਂਕ ਯੂ ਜੀ, ਓਕੇ ਜੀ, ਓਕੇ। ਦੇਖੋ ਹੁਣ ਜਿਹੜਾ ਆਪਾਂ ਗੱਲ ਹੀ ਸ਼ੁਰੂ ਮੰਗੇਤਰ ਤੋਂ ਕੀਤੀ ਸੀ। ਹਾਂਜੀ ਹਾਂਜੀ। ਅਤੇ ਇਹ ਜਿਹੜਾ ਅੱਛਾ ਮੈਂ ਉੱਥੇ ਹੀ ਫਿਰ ਆਪਾਂ ਗੱਲ ਆ ਜੇ ਮੰਗੇਤਰ 'ਤੇ ਵੀ, ਬਾਕੀ ਤਾਂ ਸਾਰੇ ਆਪਾਂ ਪੇਪਰ ਜਿਹੜੇ ਹੈਗੇ ਉਹ ਫਿਰ ਅਪਲਾਈ ਇੱਥੋਂ ਹੀ ਕਰਨਾ, ਇੱਥੋਂ ਹੋ ਜਾਂਦਾ ਸਾਰਾ ਕੁਝ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ? ਮੈਂ ਰਾਜ ਬੋਲਦਾ ਸੀ। ਹਾਂਜੀ ਮੈਡਮ ਨਾਲ ਗੱਲ ਕਰਨੀ। ਕਰੋ ਜੀ, ਕਰੋ ਜੀ। ਹੈਲੋ ਮੈਮ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਮ ਪਤਾ ਕਰਨਾ ਸੀਗਾ, ਜਿੱਦਾਂ ਮੇਰੇ ਕੋਲ ਇਨਡੈਫੀਨੇਟਲੀ ਸਟੈਂਪ ਆ, ਜਿੱਦਾਂ ਜਿਹੜਾ ਇੱਥੇ ਵਾਲਾ ਹੁਣ ਉਹਨੇ ਕਰ ਦਿੱਤਾ ਰੂਲ, ਕਾਰਡ ਵਾਲਾ ਸਿਸਟਮ ਉਹ ਚੇਂਜ ਕਰਨਾ ਪਊਗਾ? ਕਾਰਡ ਲੈਣਾ ਪਊਗਾ, ਚੇਂਜ ਤਾਂ ਨਹੀਂ ਕਰਨਾ। ਕਾਰਡ ਹੈਗਾ ਤੁਹਾਡੇ ਕੋਲ? ਨਹੀਂ ਕਾਰਡ ਨਹੀਂ ਹੈਗਾ ਮੈਮ, ਪਾਸਪੋਰਟ ਤੇ ਸਟੈਂਪ ਲੱਗੀ ਆ। ਤੇ ਉਮਰ ਕਿੰਨੀ ਤੁਹਾਡੀ? ਮੇਰੀ 48 ਆ। ਨਹੀਂ ਲੈ ਲਓ ਫਿਰ, ਤੁਸੀਂ ਕੰਮ ਨਹੀਂ ਕਰ ਸਕਦੇ ਨਾ ਜਿੰਨਾ ਚਿਰ BRP ਕਾਰਡ ਨਾ ਹੋਵੇ। ਤੁਸੀਂ ਐਪਲੀਕੇਸ਼ਨ ਕਰਕੇ ਨਾ 250 ਪਾਉਂਡ ਹੋਮ ਆਫਿਸ ਦੀ ਫੀਸ ਹੁੰਦੀ ਆ, ਤੇ ਜਿਹੜਾ ਪ੍ਰੋਸੀਜਰ ਫੁੱਲ ਜੇ ਤੁਸੀਂ ਪੁੱਛਣਾ ਹੋਊਗਾ ਹੁਣ ਜੇ ਆਪਾਂ ਸਾਰਾ ਮੈਂ ਦੱਸਣ ਲੱਗੇ ਟਾਈਮ ਕਾਫੀ ਲੱਗ ਜਾਣਾ। ਤੁਸੀਂ ਐਕਸਟਰਾ ਤਾਂ ਮੇਰੇ ਖਿਆਲ ਪਲੱਸ 500 ਪਾਉਂਡ ਹੈ। ਹਾਂਜੀ ਇਹਦੇ ਕਾਫੀ ਹੈ, ਮੇਰੇ ਖਿਆਲ 800 ਪਾਉਂਡ ਆ ਹੁਣ, ਤਾਂ 1100-1200 ਪਾਉਂਡ ਤਾਂ ਇਕੱਲੀ ਹੋਮ ਆਫਿਸ ਦੀ ਫੀਸ ਆ ਜੇ 5 ਦਿਨਾਂ 'ਚ ਲੈਣਾ। ਜੀ ਆਹੋ ਨਹੀਂ ਬਹੁਤ ਜ਼ਿਆਦਾ ਕਾਲ ਲੈ ਲਈ। ਹੈਲੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲਦੇ ਜੀ, ਕੌਣ ਬੋਲਦੇ ਜੀ? ਮੈਂ ਐਡਮਿਨ ਤੋਂ ਬੋਲਣਾ, ਨਾਮ ਮੇਰਾ ਸ਼ਮਸ਼ੇਰ ਸਿੰਘ ਜੀ। ਤੇ ਭਾਜੀ ਮੈਂ ਗੱਲ ਇੱਦਾਂ ਵੀ ਮੇਰੇ ਕੋਲ ਹੈਗਾ ਬ੍ਰਿਟਿਸ਼ ਸਿਟੀਜ਼ਨ ਪਾਸਪੋਰਟ। ਹਾਂਜੀ ਤੇ ਜਿਸ ਵੇਲੇ ਮੈਨੂੰ ਨੈਸ਼ਨੈਲਿਟੀ ਮਿਲੀ ਸੀ ਉਸ ਵੇਲੇ ਉਹਨਾਂ ਨੇ ਮੈਨੂੰ ਜਿਹੜੀ ਪਾਸਪੋਰਟ ਸ਼ਾਇਦ ਵਾਪਸ ਨਹੀਂ ਕਿਸੇ ਦਿੱਤਾ ਹੈਗਾ। ਕਦੋਂ ਲਈ ਨੈਸ਼ਨੈਲਿਟੀ ਤੁਸੀਂ? ਨੈਸ਼ਨੈਲਿਟੀ 87 ਚ ਮੈਨੂੰ ਮਿਲੀ ਸੀ ਜੀ। 87 ਚ? ਹਾਂਜੀ। ਹਾਂ 89 ਚ ਲੱਗੇ ਆ ਵਾਪਸ ਕਰਨ, 87 ਤੱਕ ਨਹੀਂ ਸੀ ਕਰਦੇ। ਹਾਂਜੀ ਹਾਂਜੀ। ਤੇ ਉਹ ਲੈਟਰ ਨਾਲ ਲੈਟਰ ਇੱਕ ਭੇਜਦੇ ਸੀ?
पासपोर्ट कोई पुराना है कोई पुराना तेरे को है नहीं मेरा ख्याल कोई हां जी शमशेर सिंह जी दोबारा भी गए फिर हां जी ओदो ते बाद हां जी फिर लॉकडाउन हो गया था करना ही पऊ आप प्रूफ देना पऊ भी आई वाज इंडियन जिन्ना चेर आप प्रूफ कर दे फिर जो इंडिया तुहानू हुण चलो जो खुलदा आ जो इंडिया जावे उत्थे डिप्टी सर्टिफिकेट बना के लिया सकदे तुसी अपने डिस्ट्रिक्ट चो डीसी दे साइन हुंदे उहदे ते नेटिविटी सर्टिफिकेट तुहाडा बन जाए तो फिर तुसी स्टेट वे इत्थे आके अप्लाई कर सकदे आ होर कोई चारा नहीं जी तो बाबा जी मेरी वाइफ भी इत्थे आई जी मेरे कोल इंडियन पासपोर्ट है मेरे दो बच्चे दे पासपोर्ट बने है उसी बना दित्ता होया नहीं जी जे ओसीआई दी ते ओसीआई दा प्रोसीजर जो हैगा वो तो इदां ही आ बाकी ठीक है उदा वीजा ऑनलाइन भी तुसी हजे ऑनलाइन खुले नहीं ते ऑनलाइन वीजे खुल जाण तो भी 5 साल दा मिल जांदा शमशेर सिंह जी कोई नी तुसी बाद आपां किते गए ते फिर आपां मतलब इंडिया तो नेटिविटी सर्टिफिकेट तुहाडा बना लांगे कोई गल नहीं हां जी तुसी वेट करो थोड़ी जी आ खुलण दी जेड़ी जेड़ा उहनां दे वाइफ को इंडियन पासपोर्ट है जे इहनां दा ब्रिटिश बॉर्न हुंदे फिर उहदे बिहाफ ते फिर मिल जाणा सी क्योंकि इत्थे गोरे गोरियां नूं भी मिले होए आ जिहड़े मतलब हां जी मैरिज हो हेलो हेलो सतिकाल जी सतिकाल जी कौन बोल दे जी जी मैं जी सुखदेव सिंह बोल रहा जी जी भैन जी हुण गल कर हां जी करो जी हां दसो सतिकाल जी सतिकाल भैन जी मैं ना भैन जी एक परमिशन लेनी सीगी हैगी ना इटालियन पासपोर्ट हाडे कोल ते 10 11 साल हो गया मैं के आया नु जी ते बेटे दा ब्याह कीता सी इंडिया हुण फरवरी च जाके ते ओ ना अपने लिखा मतलब 31 दिसंबर तो पहलो कोई रिलेशन होने चाहिए सन ओदे करके रिफ्यूज करता उन्होंने अपने मेनू रिफ्यूजल भेजो कल व्हाट्सएप ते कर दियो जां ईमेल कर दियो जिहड़ा रिफ्यूजल लैटर आया एक तां ओह मंगा लो दूसरी गल इह आ जे तुहानूं 10 साल यूके रहिंदे ने हो गए तां बेटे तुहाडे कोल तां सैटल स्टेटस होऊगा हाँ सैटल स्टेटस दे बेस ते तुसीं बाद च वी एप्लीकेशन 30 जून तो भी ला सकदे आ दूसरे रूट दे थ्रू ओह फिर मैं ओहदी रिक्वायरमेंट्स तुहानूं दस दूंगी पहलां मैनूं रिफ्यूजल पढ़ लैण दो जे तां रिफ्यूजल पढ़ के आपां नूं लग्गिआ कि वीजा मिल सकदा अगे फिर आपां अपील कर दांगे जे मैनूं लग्गिआ वी रिफ्यूजल जिहड़ा हैगा ओहदे विच उहनां ने इस तरह दल्ला पिक की जेडे आप पूरे नहीं कर सकते फिर आप सैटल स्टेटस दे बेस ते ला सकते एप्लीकेशन
ਦੇਖੋ ਇਹ ਵੀ ਇੱਕ ਜਿਹੜੀ ਦਲਜੀਤ ਜੀ ਤੁਸੀਂ ਹੁਣ ਗੱਲ ਦੱਸੀ ਨਾ ਵੀ ਬਾਇਓਮੈਟ੍ਰਿਕ ਕਾਰਡ ਲੈਣ ਦਾ ਸਭ ਤੋਂ ਵੱਡਾ ਕਾਰਨ ਇਹੀ ਆ ਵੀ ਜੇ ਕਿਤੇ ਖੁਦਾ ਖਾਸਤਾ ਪਾਸਪੋਰਟ ਉਹ ਸਟੈਂਪ ਵਾਲਾ ਗਵਾ ਜਾਏ ਅਤੇ ਉਹ ਸਾਲ ਸਾਲ ਨਹੀਂ ਸਟੈਂਪ ਲੱਗਦੀ। ਹਾਂਜੀ ਕਾਲ ਲੈ ਲਈਏ। ਹੈਲੋ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ? ਮੈਂ ਜੀ ਅਮਰੀਕ ਬੋਲਦਾ ਲੰਡਨ ਤੋਂ। ਹਾਂਜੀ ਮੈਂ ਤਾਂ ਸਿਰਫ ਤੁਹਾਡਾ ਧੰਨਵਾਦ ਕਰਨ ਲਈ ਫੋਨ ਕੀਤਾ ਜੀ। ਥੈਂਕ ਯੂ ਜੀ, ਤੁਹਾਡਾ ਅਸੀਂ ਵੀ ਸਾਥ ਕਰਦੇ ਮਹਾਰਾਜ, ਕਿਉਂਕਿ ਅਸੀਂ ਹਮੇਸ਼ਾ ਮੈਂ ਪ੍ਰੋਗਰਾਮ ਦੇਖਦਾ ਤੁਹਾਡਾ ਜੀ, ਬਹੁਤ ਟਾਈਮ ਤੋਂ ਦੇਖਦੇ ਆ ਰਹੇ ਹਾਂ। ਬਹੁਤ ਵਧੀਆ ਸੇਵਾ ਕਰ ਰਹੇ ਹੋ ਤੁਸੀਂ ਆਪਣੀ ਕਮਿਊਨਿਟੀ ਦੀ। ਥੈਂਕ ਯੂ ਭੈਣਾਂ ਭਰਾਵਾਂ ਦੀ। ਥੈਂਕ ਯੂ ਜੀ। ਬਾਕੀ ਦਲਜੀਤ ਜੀ ਨੂੰ ਮੈਂ ਬਹੁਤ ਵਾਰੀ ਦਫ਼ਤਰ ਫੋਨ ਕੀਤਾ। ਹਾਂਜੀ ਇਹਨਾਂ ਦਾ ਫੋਨ ਮੋਹਰੇ ਬੋਲਦੇ, ਇਹਨਾਂ ਦਾ ਨਾਮ ਬੋਲਦੇ, ਉਸ ਤੋਂ ਬਾਅਦ ਕੁਛ ਪਤਾ ਨੀ ਲੱਗਦਾ ਕੋਈ ਕਿਹੜੇ ਫੋਨ ਤੇ ਫੋਨ ਕਰਦੇ ਤੁਸੀਂ, ਜਿਹੜਾ ਤੁਹਾਡਾ ਦਫ਼ਤਰ ਦਾ ਆ। ਨਹੀਂ ਮੇਰੇ ਤੁਸੀਂ ਤੁਸੀਂ ਨੰਬਰ ਨਾ, ਤੁਸੀਂ ਏਦਾਂ ਕਰੋ ਸੰਗਤ ਟੀਵੀ ਰਿਸੈਪਸ਼ਨ ਤੋਂ ਆਫਿਸ ਦਾ ਲੈਂਡਲਾਈਨ ਨੰਬਰ ਲੈ ਲਓ। ਅੱਛਾ ਜੀ ਠੀਕ। ਹਾਂਜੀ ਤਾਂ ਕੱਲ ਨੂੰ ਤੁਸੀਂ 9 ਤੋਂ ਜਿਹੜਾ ਤੁਹਾਡੀ ਜਿਹੜਾ ਤੁਸੀਂ ਹੋਰ ਦੇਣ ਆਉਣੇ ਆ ਨਾ ਉੱਤੇ, ਉੱਥੇ ਮੈਂ ਲਾਇਆ ਸੀ ਤੁਹਾਡਾ ਨੰਬਰ। ਤੁਸੀਂ ਨੰਬਰ ਗਲਤ ਨਾ ਲਾਇਆ ਹੋਵੇ, ਦੁਬਾਰਾ ਚੈੱਕ ਕਰੋ। ਏਦਾਂ ਨਹੀਂ ਹੋ ਸਕਦਾ ਵੀ ਕੋਈ ਹੋਰ ਬੋਲੇ, ਉੱਥੇ ਮੇਰਾ ਸਟਾਫ ਹੀ ਬੋਲੂ। ਨਹੀਂ ਤੁਹਾਡਾ ਨਾਮ ਬੋਲਦਾ ਆ ਜੀ, ਪਰ ਉਸ ਤੋਂ ਬਾਅਦ ਮੈਨੂੰ ਕੁਛ ਪਤਾ ਨਹੀਂ ਲੱਗਦਾ। ਮੈਂ ਇਹ ਗੱਲ ਪਰ ਤੁਹਾਨੂੰ ਸੱਚੀ ਗੱਲ ਦੱਸਾਂ ਤੇ ਮੈਂ ਸਮਝਦਾ ਤਾਂ ਹੈਗਾ ਪਰ ਮੈਨੂੰ ਕੁਛ ਪਤਾ ਨਹੀਂ ਲੱਗਦਾ। ਚਲੋ ਤੁਸੀਂ ਫੇਰ ਕਰਿਓ ਜੀ ਟਰਾਈ, ਓਦਾਂ ਹੋ ਸਕਦਾ ਕਿਤੇ ਬਿਜੀ ਹੋਵੇ ਫੋਨ ਉਦੋਂ। ਹਾਂਜੀ ਨਾ ਬਿਜੀ ਹੋਵੇ ਤੇ ਉਹ ਫੇਰ ਮੋਰੇ। ਹਾਂਜੀ ਕਿਉਂਕਿ ਇਹਨਾਂ ਨੂੰ ਫੇਰ ਜਾਂ ਤੇ ਇਥੋਂ ਫੋਨ ਲੈ ਲਿਓ ਜਾਂ ਦੁਬਾਰਾ ਵੀ ਕਰ ਲੈਣਾ ਜਿਹੜਾ ਤੁਹਾਡਾ ਜੇ ਨਾ ਬੋਲਦਾ। ਨਹੀਂ ਨਹੀਂ ਉਹ ਪਤਾ ਰਿਸੈਪਸ਼ਨਿਸਟ ਜਿਹੜਾ ਹੋਊਗਾ ਨਾ ਉਹ ਜੇ ਇੰਗਲਿਸ਼ ਚ ਬੋਲਦੇ ਡਲਸਨ ਸਲਿਸਟਰਸ ਹਾਊ ਕੈਨ ਹੈਲਪ, ਉਸ ਤੋਂ ਬਾਅਦ ਨਹੀਂ ਨਹੀਂ ਉਹ ਫਿਰ ਉਸ ਤੋਂ ਉਹ ਤੁਹਾਡਾ ਜਦੋਂ ਜੇ ਤੁਹਾਡਾ ਫੂ ਤੁਸੀਂ ਨਹੀਂ ਚੱਕਦੇ ਤੁਹਾਡੇ ਮੈਸੇਜ ਭਰਿਆ। ਹਾਂਜੀ ਕਾਲ ਲੈ ਲਈਏ। ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ?
ਭਾਈ ਮੈਂ ਰਾਜਵਿੰਦਰ ਬੋਲ ਰਹੀ ਹਾਂ, ਮੈਂ ਭਜੀਤ ਜੀਤ ਨਾਲ ਗੱਲ ਕਰਨਾ ਚਾਹੁੰਦੀ ਹਾਂ। ਹਾਂਜੀ ਕਰੋ ਜੀ। ਕਰੋ ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਭੈਣ ਜੀ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਸੀ ਕਿ ਮੇਰੇ ਮੰਮਾ ਕੋਲ ਈਕੋ ਜਿਹੜੇ ਸੈਟਲਮੈਂਟ ਵਾਲੇ ਪੇਪਰ ਸੀ ਪੇਰੈਂਟਸ ਵਾਲੇ, ਉਹ ਨੇ ਉਹ ਇੰਡੀਆ ਗਏ ਹੋਏ ਨੇ ਤੇ ਉਹ ਕਿੰਨੇ ਚਿਰ ਉੱਥੇ ਰਹਿ ਸਕਦੇ ਨੇ? 5 ਸਾਲਾਂ ਚ 2 ਸਾਲ ਉਹ ਆਊਟ ਆਫ ਕੰਟਰੀ ਰਹਿ ਸਕਦੇ ਜੀ। ਓਕੇ ਜੀ। ਨਹੀਂ ਜਿੱਦਾਂ ਹੁਣ ਉਹ ਅੱਗੇ ਹੋਏ ਨੇ ਉਹ ਹੁਣ ਕਿੰਨਾ ਚਿਰ ਰਹਿ ਸਕਦੇ ਰੈਗੂਲਰ? ਦੇਖੋ ਓਦਾਂ ਤਾਂ ਉਹਨਾਂ ਨੇ ਕਿਹਾ ਵੀ 2 ਸਾਲ ਤੁਸੀਂ ਇੱਕ ਵਾਰੀ ਵੀ ਰਹਿ ਸਕਦੇ, 2 ਸਾਲਾਂ ਦੇ ਵਿੱਚ ਵਿੱਚ ਵਾਪਸ ਆ ਜਾਣ, ਪਰ ਮੈਂ ਨਹੀਂ ਸਲਾਹ ਦਿੰਦੀ ਵੀ ਉਹ 6 ਮਹੀਨਿਆਂ ਤੋਂ ਜ਼ਿਆਦਾ ਰਹਿਣ ਉੱਥੇ। ਠੀਕ ਹੈ ਜੀ। ਉਹਨਾਂ ਜਨ 6 ਮਹੀਨੇ ਚ ਵਾਪਸ ਆ ਜਾਣ, ਵਾਪਸ ਆ ਜਾਣ ਤਾਂ ਚੰਗੀ ਗੱਲ ਹੈ। ਹਾਂਜੀ ਠੀਕ ਹੈ ਜੀ। ਓਕੇ ਥੈਂਕ ਯੂ ਜੀ। ਥੈਂਕ ਯੂ। ਇਹਦੇ ਵਿੱਚ ਇਹ ਆਪ ਦੱਸ ਦਈਏ ਦਰਸ਼ਕਾਂ ਨੂੰ, ਜਦੋਂ ਇਹਨਾਂ ਨੂੰ ਪ੍ਰੀ ਸੈਟਲ ਸਟੇਟਸ 5 ਈਅਰਸ ਦਾ ਰੈਜ਼ੀਡੈਂਸ ਪਰਮਿਟ ਮਿਲ ਜਾਂਦਾ ਨਾ ਜੀ, ਤਾਂ ਹੋਮ ਆਫਿਸ ਕਹਿੰਦਾ ਵੀ 2 ਸਾਲ ਆਊਟ ਆਫ ਕੰਟਰੀ ਉਹ ਰਹਿ ਸਕਦੇ ਨੇ। ਹਾਂ। ਪਰ ਜਦੋਂ ਇਹਨਾਂ ਨੇ ਅੱਗੇ ਸੈਟਲਮੈਂਟ ਲੈ ਕੇ ਨੈਸ਼ਨੈਲਿਟੀ ਲੈਣੀ ਹੈ ਨਾ, ਉਹ ਨਹੀਂ ਮਿਲਣੀ। ਪ੍ਰੋਬਲਮ ਪੈਂਦੀ। ਕਾਲ ਲੈ ਲਈ। ਹੈਲੋ। ਹੈਲੋ ਹਾਂਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਕੌਣ ਬੋਲਦੇ ਜੀ? ਹਾਂਜੀ ਅਸੀਂ, ਮੈਂ ਰਣਜੀਤ ਬੋਲਦੀ ਲਿਸਟਰ ਤੋਂ ਜੀ। ਜੀ ਹਾਂਜੀ। ਮੈਂ ਪੁੱਛਣਾ ਸੀ, ਮੇਰੇ ਬ੍ਰਦਰ ਦੇ ਬੱਚਿਆਂ ਨੇ 7 ਈਅਰ ਦੇ ਵਾਲਾ ਕੇਸ ਲਾਉਣਾ ਸੀ ਜੀ। ਹਾਂਜੀ ਤੇ ਉਹ ਪੁੱਛਣਾ ਸੀ ਭੈਣ ਜੀ ਨੂੰ, 1 ਡੇ ਸਰਵਿਸ ਠੀਕ ਰਹੂਗੀ ਕਿ ਜਿੱਤੇ 1 ਦਿਨ ਵਾਲੀ ਸਰਵਿਸ ਮਿਲ ਜਾਏ? ਹਾਂਜੀ ਠੀਕ ਰਹੂਗੀ। 7 ਈਅਰਸ ਦੇ ਜੇ ਪੇਪਰ ਵਰਕ ਸਹੀ ਪੂਰਾ ਹੈਗਾ ਨਾ, ਉਹਨਾਂ ਕੋਲ ਪਿਛਲੇ 2 ਸਾਲਾਂ ਦੇ ਪਰੂਫ ਆਫ ਐਡਰੈਸ ਚਾਹੀਦੇ, ਬੱਚੇ ਦਾ, ਪੇਰੈਂਟਸ ਦਾ, ਬੱਚੇ ਦੇ ਬਰਥ ਸਰਟੀਫਿਕੇਟ, ਪੇਰੈਂਟਸ ਕੋਲ ਵੈਲਿਡ ਪਾਸਪੋਰਟ ਹੋਵੇ, ਬੱਚੇ ਕੋਲ ਪਾਸਪੋਰਟ ਹੋਵੇ, ਅਤੇ ਪੇਰੈਂਟਸ ਦਾ ਜੇ ਮੈਰਿਜ ਸਰਟੀਫਿਕੇਟ ਹੈਗਾ ਉਹ ਦਿਓ, ਕੌਂਸਲ ਟੈਕਸ ਬਿੱਲ ਪੇਰੈਂਟਸ ਲਈ, ਡਾਕਟਰ ਦੀ ਚਿੱਠੀ, ਸਕੂਲ ਦੀ ਚਿੱਠੀ ਬੱਚੇ ਲਈ। ਪੇਪਰ ਵਰਕ ਜੇ ਪੂਰਾ ਹੈ ਸਾਰਾ ਤਾਂ ਫਿਰ 1 ਡੇ ਸਰਵਿਸ ਲਓ। ਜੇ ਤੁਹਾਨੂੰ ਲੱਗਦਾ ਵੀ ਪੇਪਰ ਵਰਕ 'ਚ ਕੁਛ ਕਮੀ ਹੈ ਫਿਰ 1 ਡੇ ਸਰਵਿਸ ਨਾ ਲਓ, ਕਿਉਂਕਿ ਜੇ ਰਿਫਿਊਜ਼ ਕਰਤਾ ਨਾ ਤਾਂ ਫਿਰ ਸਾਰੀ ਫੀਸ ਖਰਾਬ ਹੋ ਜੂਗੀ। ਹਾਂਜੀ ਫਿਰ ਜੀ ਭੈਣ ਜੀ ਜੇ 1 ਡੇ ਸਰਵਿਸ ਨਹੀਂ ਲੈਂਦੇ ਫਿਰ ਕਿੰਨਾ ਕੁ ਟਾਈਮ ਲੱਗਦਾ? 3 ਤੋਂ 6 ਮਹੀਨਿਆਂ ਦਾ ਟਾਈਮ ਲੱਗ ਸਕਦਾ। ਅੱਛਾ ਜੀ। ਅਤੇ ਉਹਨਾਂ ਦੇ ਬੱਚਿਆਂ ਦੇ ਕੋਲ ਜਿੱਦਾਂ ਜੇ ਸਲਿੱਪ ਆ, ਜਿੱਦਾਂ ਪਾਸਪੋਰਟ ਨਹੀਂ ਆਈ ਹੈਗੀ। ਸਲਿੱਪ ਕਿਹੜੀ? ਜੇ ਉਹ ਪਾਸਪੋਰਟ ਉਹਨਾਂ ਨੇ ਨਿਊ ਬਣਾਉਣੇ ਦਿੱਤੇ ਸੀ, ਪੇਰੈਂਟ ਕੋਲ ਪਾਸਪੋਰਟ ਹੈਗੇ, ਬੱਚਿਆਂ ਨੇ ਕਦੇ ਇੰਡੀਅਨ ਪਾਸਪੋਰਟ ਲਏ ਨਹੀਂ? ਉਹਨਾਂ ਨੇ ਇੰਡੀਆ ਤੋਂ ਲੈ ਕੇ ਆਏ ਸੀ, ਉਹਨਾਂ ਦੀ ਡੇਟ ਖਤਮ ਹੋ ਗਈ, ਜਿੱਦਾਂ ਉਹਨਾਂ ਨੇ ਨਿਊ ਕਰਵਾਉਣੇ ਦੇਣੇ ਸਲਿੱਪ? ਨਹੀਂ ਨਹੀਂ ਕੋਈ ਗੱਲ ਨਹੀਂ, ਇੱਕ ਜਣੇ ਕੋਲ ਵੈਲਿਡ ਪਾਸਪੋਰਟ ਹੋਵੇ ਪੇਰੈਂਟਸ ਤੋਂ, ਦੋਨਾਂ ਚੋਂ ਇੱਕ ਜਣੇ ਕੋਲ ਜਿਹਦੇ ਕੋਲ ਹੈਗਾ ਨਾ ਵੈਲਿਡ ਪਾਸਪੋਰਟ, ਹਾਂਜੀ ਉਹਨੂੰ ਮੇਨ ਐਪਲੀਕੈਂਟ ਬਣਾ ਲੈਣ ਜਿਹਦੇ ਕੋਲ ਵੈਲਿਡ ਪਾਸਪੋਰਟ ਆ, ਮਦਰ ਕੋਲ ਜਾਂ ਫਾਦਰ ਕੋਲ। ਹਾਂਜੀ ਫਾਦਰ, ਮਾਦਰ ਫਾਦਰ ਕੋਲ ਤੇ ਦੋਨਾਂ ਕੋਲ ਹੈ ਦਾ। ਬਸ ਠੀਕ ਆ ਫਿਰ, ਉਹਨਾਂ ਦੇ ਉਹਨਾਂ ਨੂੰ ਮੇਨ ਐਪਲੀਕੈਂਟ ਬਣਾ ਕੇ ਬੱਚਿਆਂ ਨੂੰ ਡਿਪੈਂਡੈਂਟ ਐਡ ਕਰ ਦੇਣ, ਉਹਨਾਂ ਕੋਲ ਵੈਲਿਡ ਪਾਸਪੋਰਟ ਨਹੀਂ ਵੀ ਹੈਗੇ ਉਹਨਾਂ ਨੂੰ ਵੀਜ਼ਾ ਦੇਣਗੇ। ਹਾਂਜੀ ਉਹ ਉਹਨਾਂ ਦਾ ਸਲਿਸਟਰ ਉਹਨਾਂ ਨੂੰ ਕਹਿੰਦਾ ਸੀ ਵੀ ਬੱਚਿਆਂ ਕੋਲ ਪਾਸਪੋਰਟ ਜ਼ਰੂਰ ਚਾਹੀਦੇ ਆ ਬੱਚਿਆਂ ਦੇ ਵੇਸ ਤੇ ਲਾਉਣਾ। ਨਹੀਂ ਨਹੀਂ ਬੱਚਿਆਂ ਨੂੰ ਮੇਨ ਐਪਲੀਕੈਂਟ ਨਾ ਬਣਾਓ ਨਾ, ਜਿਹੜਾ ਬੰਦਾ ਮੇਨ ਐਪਲੀਕੈਂਟ ਆ ਉਹਦੇ ਕੋਲ ਪਾਸਪੋਰਟ ਚਾਹੀਦਾ ਵੈਲਿਡ। ਓਕੇ ਠੀਕ ਹੈ। ਓਕੇ ਜੀ। ਨਹੀਂ ਜੀ ਇਹ ਤੇ ਚਲੋ ਬਾਅਦ ਦੇ ਵਿੱਚ ਵੀ ਤੁਹਾਡੇ ਨਾਲ ਗੱਲ ਕਰਕੇ ਪੁੱਛ ਸਕਦੇ ਜਾਂ ਪੇਪਰ ਦਿਖਾ ਵੀ ਸਕਦੇ, ਪੇਪਰ ਦਿਖਾ ਵੀ ਸਕਦੇ, ਮੈਨੂੰ ਫੋਨ ਤੇ ਵੀ ਗੱਲ ਕਰ ਸਕਦੇ ਆ। ਮੈਂ ਬਹੁਤ ਐਪਲੀਕੇਸ਼ਨਾਂ ਰੀਸੈਂਟਲੀ ਕੀਤੀਆਂ, ਜਿੱਦਾਂ 4 ਫੈਮਿਲੀ ਮੈਂਬਰ ਨੇ ਨਾ। ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ। ਕੌਣ ਬੋਲਦੇ ਜੀ? ਮੈਂ ਬੋਲਵਰ ਹਮਤਨ ਤੋਂ ਬੋਲਦੀ ਆ, ਮੈਂ ਦਲਜੀਤ ਭੈਣ ਜੀ ਨਾਲ ਗੱਲ ਕਰਨੀ। ਹਾਂਜੀ ਕਰੋ ਜੀ। ਹਾਂਜੀ ਕਰੋ ਦਲਜੀਤ ਭੈਣ ਜੀ ਜੀ। ਮੈਂ ਨਾ ਬ੍ਰਿਟਿਸ਼ ਪਾਸਪੋਰਟ ਬਣਾਇਆ ਸੀਗਾ ਜੀ, ਤੇ ਫਿਰ ਮੈਂ OCI ਬਣਾਇਆ। ਇੱਕ ਵਾਰ ਤਾਂ ਮੈਂ ਸਾਲ ਦਾ ਵੀਜ਼ਾ ਲੈ ਕੇ ਇੰਡੀਆ ਜਾਏ, ਫਿਰ ਮੈਂ ਆ ਕੇ ਪਿਛਲੇ ਸਾਲ ਸਤੰਬਰ 'ਚ OCI ਬਣਾਇਆ ਸੀ ਜੀ। ਤੇ ਉਹਦੇ ਵਿੱਚ ਉਹਨੂੰ ਜਿਹੜਾ ਪਿੱਛੇ ਮੇਰਾ ਐਡਰੈਸ ਭਰਿਆ ਆ ਨਾ, ਉਹਦੇ ਉੱਤੇ ਸਾਡਾ ਉਹ ਨਹੀਂ ਭਰਿਆ ਹੈਗਾ ਜਿਹੜਾ ਘਰ ਦਾ ਹੁੰਦਾ ਥੱਲੇ ਨੰਬਰ, ਘਰ ਦਾ ਨੰਬਰ ਭਰਿਆ ਆ ਜੀ, ਜਿਹੜਾ ਥੱਲੇ ਹੋਰ ਨੰਬਰ ਹੁੰਦਾ 1W4-5 ਇੱਦਾਂ ਜਿਹੜੇ ਹੁੰਦੇ ਉਹ ਨਹੀਂ ਭਰਿਆ ਆ, ਪੋਸਟ ਕੋਡ ਨਹੀਂ ਭਰਿਆ। ਅਮੈਂਡ ਕਰਾ ਲੋ ਮੇਰੇ। ਹਾਂਜੀ ਹੋ ਸਕਦਾ, ਅਮੈਂਡ ਹੋ ਸਕਦਾ, ਕੋਈ ਵੱਡੀ ਪ੍ਰੋਬਲਮ ਨਹੀਂ ਹੈ ਇਹ, ਤੁਸੀਂ ਚੇਂਜ ਕਰਾ। ਜੇ ਮੈਂ ਜਾਵਾਂ ਇਦਾਂ ਹੀ ਤਾਂ ਕੁਝ ਕਹੋਗੇ ਤਾਂ ਨਾ ਏਅਰਪੋਰਟ ਤੇ? ਨਹੀਂ ਐਡੀ ਵੱਡੀ ਤਾਂ ਨਹੀਂ ਹੈ ਮੇਨ, ਤੁਹਾਡਾ ਹਾਊਸ ਨੰਬਰ ਵਗੈਰਾ ਲਿਖਿਆ ਹੋਇਆ? ਹਾਂਜੀ ਹਾਊਸ ਨੰਬਰ ਲਿਖਿਆ ਆ, ਤੁਸੀਂ ਪੋਸਟ ਕੋਡ ਦੇ ਲਿਖਿਆ ਆ। ਐਡੀ ਪ੍ਰੋਬਲਮ ਤਾਂ ਨਹੀਂ ਹੈਗੀ, ਪਰ ਤੁਸੀਂ ਫਿਰ ਵੀ ਜਾਂ ਤਾਂ ਕਾਉਂਸਲਰ ਨਾਲ ਗੱਲ ਕਰੋ ਜਾਂ ਭੂਸ਼ਣ ਦੀ ਸਲਾਹ ਲੈ ਲਓ ਇੱਕ ਵਾਰੀ। ਭੂਸ਼ਣ ਦਾ ਤਾਂ ਅੱਗੇ ਮੈਂ ਉੱਥੇ ਆਫਿਸ 'ਚ ਗੱਲ ਕੀਤੀ ਸੀ, ਉਹ ਕਹਿੰਦੇ ਨਹੀਂ ਉਹ ਕੋਈ ਪ੍ਰੋਬਲਮ ਨਹੀਂ ਹੈਗੀ। ਫਿਰ ਠੀਕ ਹੈ, ਫਿਰ ਕਿਉਂ ਫਿਕਰ ਕਰਦੇ ਤੁਸੀਂ? ਤੁਹਾਨੂੰ ਜਾਣ ਆਉਣ ਦੀ ਤਾਂ ਕੋਈ ਪ੍ਰੋਬਲਮ ਨਹੀਂ ਜੀ, ਉਹਦੇ 'ਚ ਇੱਕੋ ਗੱਲ ਉੱਥੇ ਜਾ ਕੇ ਕਿਤੇ ਤੁਸੀਂ
ਤੇ ਉਹਦਾ ਜੇ ਸੁਣਦੇ ਹੋਣਗੇ ਇੱਕ ਜਾ ਕੇ ਕਿਤੇ ਇਹਨਾਂ ਨੇ ਅਕਾਊਂਟ ਖੁਲਾਉਣਾ ਕੋਈ ਬੈਂਕ 'ਚ ਤੇ ਜੇ ਉੱਥੋਂ ਤੁਹਾਨੂੰ ਕੋਈ ਲੈਟਰ ਆਉਂਦਾ ਤੇ ਉਹ ਜੇ ਪੋਸਟ ਕੋਡ ਹੋਵੇ ਤਾਂ ਤੁਹਾਡੇ ਕੋਲ ਈਜ਼ੀ ਆ ਜਾਂਦਾ ਪੋਸਟ ਕੋਡ ਤੋਂ ਬਗੈਰ ਥੋੜ੍ਹਾ ਜਿਹਾ ਬਸ ਆਹ ਗੱਲ ਆ ਹੋਰ ਕੋਈ ਤੁਹਾਨੂੰ ਜਾਣ ਆਉਣ 'ਚ ਨਹੀਂ ਕੋਈ ਤੰਗੀ ਜੀ ਓਕੇ ਜੀ ਜਾਣ ਆਉਣ 'ਚ ਕੋਈ ਫਰਕ ਨਹੀਂ ਪੈਂਦਾ ਇੱਦਾਂ ਜੀ ਹਾਂਜੀ ਤੁਸੀਂ ਉਹ ਚਾਰ ਗੱਲ ਕਰਦੇ ਸੀ ਵਿੱਚ ਕਾਲ ਆ ਗਈ ਵੀ ਆਪਣੇ ਹਾਂਜੀ ਮੈਂ ਇਹ ਕਹਿ ਰਹੀ ਸੀ ਕਿ ਜਿੱਦਾਂ ਹੁਣ ਆਪਾਂ ਚਾਰ ਫੈਮਿਲੀ ਮੈਂਬਰ ਦੀ ਐਪਲੀਕੇਸ਼ਨ ਲਾਉਣੀ ਆ ਜੀ ਕਾਲ ਫੇਰ ਆਪਾਂ ਇੱਕ ਦੋ ਕਾਲਾਂ ਲੈ ਲੈਣੇ ਉਸ ਤੋਂ ਬਾਅਦ ਫਿਰ ਆਪਾਂ ਜੋ ਗੱਲਾਂ ਦੱਸਣ ਵਾਲੀਆਂ ਦੱਸਦੇ ਹਾਂ ਹਾਂਜੀ ਹੈਲੋ ਹੈਲੋ ਹਾਂਜੀ ਤੇ ਭੈਣ ਜੀ ਸਤਿ ਸ੍ਰੀ ਅਕਾਲ ਮੈਂ ਦਲਜੀਤ ਜੀ ਨਾਲ ਗੱਲ ਕਰਨੀ ਸੀ ਹਾਂਜੀ ਸਤਿ ਸ੍ਰੀ ਅਕਾਲ ਜੀ ਦੱਸੋ ਜੀ ਭੈਣ ਜੀ ਮੈਂ ਪੁੱਛਣਾ ਸੀਗਾ ਹੈਲੋ ਹਾਂਜੀ ਹਾਂਜੀ ਦੱਸੋ ਮੈਂ ਨਾ ਇੰਡੀਆ ਜਾਣਾ ਚਾਹੁੰਦਾ ਸੀ ਤੇ ਕੀ ਉਹ ਆਪਣਾ ਅੱਜ ਕੱਲ ਜਾਣਦੇ ਨੇ ਕਿ ਨਹੀਂ ਤੁਹਾਡੇ ਕੋਲ ਕੀ OCI ਆ ਮੇਰੇ ਕੋਲ OCI ਵੀ ਹੈਗਾ ਤੇ ਬ੍ਰਿਟਿਸ਼ ਪਾਸਪੋਰਟ ਹਾਂਜੀ ਤੁਸੀਂ ਜਾ ਸਕਦੇ ਆ ਪਰ ਤੁਸੀਂ ਜਿਹੜੀ ਕੋਵਿਡ ਰੈਸਟ੍ਰਿਕਸ਼ਨਸ ਇੰਡੀਆ ਦੀ ਨਾ ਟਰੈਵਲ ਕਰਨ ਲਈ ਉਹ ਪਤਾ ਕਰ ਲਓ ਸਾਰਾ ਕੁਝ ਹਾਂਜੀ ਹਾਂਜੀ ਕਿਉਂਕਿ ਕੋਵਿਡ ਟੈਸਟ ਕਰਾਉਣਾ ਜਾਂ ਜਿਹੜੇ ਫਾਰਮ ਭਰਨੇ ਆਨਲਾਈਨ ਟਰੈਵਲ ਇਨਫੋਰਮੇਸ਼ਨ ਵਗੈਰਾ ਹੋਮ ਆਫਿਸ ਨੂੰ ਦੇਣੀ ਇਹ ਸਾਰਾ ਕੁਝ ਰੈਡੀ ਕਰਕੇ ਫਿਰ ਜਾਇਓ ਪਤਾ ਕਰ ਲਓ ਕੀ ਕੀ ਕਰਨਾ ਪੈਂਦਾ ਭੈਣ ਜੀ ਮੈਂ ਉਹ ਆਪਣਾ ਦੁਆ ਮੈਂ ਦੋਨੋਂ ਟੀਕੇ ਮੇਰੇ ਲੱਗ ਗਏ ਸੀਗੇ ਕੋਵਿਡ ਦੇ ਜੀ ਤੇ ਮੈਂ ਆਪਣਾ ਤੁਹਾਡਾ ਪ੍ਰੋਗਰਾਮ ਦੇਖਦਾ ਹੁੰਦਾ ਮੈਨੂੰ ਬੜਾ ਅੱਛਾ ਲੱਗਦਾ ਵਾ ਤੇ ਮੈਂ ਕਿਹਾ ਵੀ ਮੈਂ ਪੁੱਛ ਲੈਣਾ ਹੈ ਥੈਂਕ ਯੂ ਭਾਜੀ ਤੇ ਉਹ ਜਿਹੜੇ ਟੀਕੇ ਲੱਗੇ ਉਹਨਾਂ ਦਾ ਪ੍ਰੂਫ ਵੀ ਨਾਲ ਰੱਖ ਲਿਓ ਇਨ ਕੇਸ ਕਿਤੇ ਜ਼ਰੂਰਤ ਪੈ ਜਾਂਦੀ ਹੈ ਇਹ ਉੱਥੇ ਉਹਨਾਂ ਤੋਂ ਲੈਣਾ ਵਾ ਜਿੱਥੇ ਲੱਗੇ ਸੀ NHS ਤੋਂ ਆਪਣੇ ਤੋਂ ਮੰਗੋ ਨਾ ਲੋਕਲ ਡਾਕਟਰ ਤੋਂ ਇੱਕ ਤਾਂ ਆਨਲਾਈਨ ਜਾ ਕੇ ਵੀ ਅੱਜ ਕੱਲ ਤੁਸੀਂ ਪ੍ਰਿੰਟ ਕਰ ਸਕਦੇ ਆ ਤੇ ਪਹਿਲੇ ਥੋੜੇ ਵੀਕਾ ਪਹਿਲਾਂ ਇਹ ਪ੍ਰੋਸੀਜਰ ਸੀ ਇੱਕ ਕਾਰਡ ਦਿੰਦੇ ਸੀ ਉਹਦੇ ਤੇ ਲਿਖਿਆ ਹੁੰਦਾ ਫਸਟ ਵੈਕਸੀਨੇਸ਼ਨ ਸੈਕਿੰਡ ਵਨ ਹਾਂਜੀ ਹਾਂਜੀ ਜਾਂ ਉਹ ਕਾਰਡ ਲੈ ਲਓ ਜਾਂ ਉਹਨਾਂ ਤੋਂ ਸਰਟੀਫਿਕੇਟ ਪ੍ਰਿੰਟ ਕਰਾ ਲਓ ਆਪਣੇ ਡਾਕਟਰ ਨਾਲ ਗੱਲ ਕਰ ਲਓ ਬਿਲਕੁਲ ਭੈਣ ਜੀ ਠੀਕ ਆ ਤੇ ਹੋਰ ਉੱਥੇ ਕੋਈ ਪ੍ਰੂਫ ਤਾਂ ਨਹੀਂ ਪੁੱਛਦੇ ਉੱਥੇ ਭਾਜੀ ਉੱਥੇ ਪ੍ਰੂਫ ਇਹ ਆ ਵੀ ਜਿਹੜੀ ਕੋਵਿਡ ਰੈਸਟ੍ਰਿਕਸ਼ਨਸ ਆ ਇੰਡੀਆ ਟਰੈਵਲ ਕਰਨ ਲਈ 에ਅਰਪੋਰਟ ਤੇ ਜਾ ਕੇ ਕੀ ਕਰਨਾ ਕਿਹੜਾ ਐਪਲੀਕੇਸ਼ਨ ਫਾਰਮ ਭਰਨਾ ਉਹ ਸਾਰਾ ਆਪਣਾ ਇੱਥੋਂ ਭਰ ਕੇ ਜਾਇਓ ਮੈਂ ਉਹ ਤਾਂ ਸਾਰਾ ਕੁਝ ਭਰ ਲਵਾਂਗੇ ਪਰ ਮੈਂ ਇਹ ਪੁੱਛਦਾ ਸੀਗਾ ਵੀ ਉੱਥੇ ਕੋਈ ਅੱਜ ਮੇਰੀ ਇੰਡੀਅਨ ਕੌਂਸਲੇਟ ਨਾਲ ਗੱਲ ਹੋਈ ਸੀ ਉਹ ਕਹਿ ਰਿਹਾ ਵੀ ਜਿਹੜੇ ਲੋਕੀ ਇੰਡੀਅਨ ਓਰੀਜਨ ਦੇ ਆ ਇੰਡੀਅਨ ਪਾਸਪੋਰਟ ਵਾਲੇ ਜਾਂ ਜਿਨ੍ਹਾਂ ਕੋਲ OCI ਆ ਉਹਨਾਂ ਨੂੰ ਕੋਈ ਰੀਜ਼ਨ ਨਹੀਂ ਦੇਣਾ ਪੈਂਦਾ ਅੱਛਾ ਉਹਨੂੰ ਰੀਜ਼ਨ ਨਹੀਂ ਦੇਣਾ ਪੈਂਦਾ ਫਿਰ ਠੀਕ ਆ ਮੇਰੀ ਨਾ ਇੱਕ ਅੱਖਾਂ ਦਾ ਕੰਮ ਸੀ ਤੇ ਇੱਕ ਮੇਰਾ ਆਪਣਾ ਰਜਿਸਟਰੀਆਂ ਸੀ ਇੱਕ ਦੋ ਤੇ ਮੈਂ ਜ਼ਰੂਰੀ ਜਾਣਾ ਚਾਹੁੰਦਾ ਸੀ ਤੇ ਅੱਖਾਂ ਦਾ ਜਿਹੜਾ ਕੰਮ ਆ ਉਹਦੀ ਕੋਈ ਲੈਟਰ ਵਗੈਰਾ ਮੰਗਾ ਲਓ ਜੇ ਤੁਹਾਨੂੰ ਕੋਈ ਪੁੱਛਦਾ ਤੁਸੀਂ ਉੱਥੇ ਦਿਖਾ ਦਿਓ ਹਾਂਜੀ ਹਾਂਜੀ ਓਕੇ ਜੀ ਹੈਲੋ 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 ਹਾਂਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਪੁੱਛਣਾ ਚਾਹੁੰਦਾ ਸੀਗਾ ਜੀ ਮੇਰੀ ਵਾਈਫ ਦੇ ਕੋਲ ਬਾਇਓਮੈਟ੍ਰਿਕ ਕਾਰਡ ਆ ਜੀ ਉਹ ਬਾਇਓਮੈਟ੍ਰਿਕ ਕਾਰਡ ਉਹਨਾਂ ਨੇ 6 ਸਾਲ ਦੀ ਦਿੱਤਾ ਉਹ ਕਿੰਨੇ ਕਿੰਨੇ ਸਾਲ ਦੀ ਵੈਸੇ ਦਿੱਤੇ ਆ ਮੈਂ ਇਹ ਪਤਾ ਕਰਨਾ ਸੀਗਾ ਜੀ ਪੱਕਾ ਵੀਜ਼ਾ ਹੈ ਹਾਂਜੀ ਉਹ ਜਿਹੜਾ ਆਪਣਾ ਇਨਡੈਫਿਨਿਟ ਸਟੇ ਦਾ ਇਨਡੈਫਿਨਿਟ ਸਟੇ ਦਾ 2002 ਦਾ ਆ ਹਾਂਜੀ ਉਹ ਜੀ 24 ਤੱਕ ਦਲਜੀਤ ਉਹ ਜਿਹੜਾ 24 ਤੱਕ ਉਹ ਸਾਰਿਆਂ ਦਾ 24 ਤੱਕ ਹੀ ਦਿੰਦੇ ਜੀ 24 ਤੋਂ ਬਾਅਦ 24 ਤੋਂ ਬਾਅਦ ਨਾ ਇਹਨਾਂ ਨੇ ਕੁਝ ਚੇਂਜ ਕਰਨਾ ਬਾਇਓਮੈਟ੍ਰਿਕ ਕਾਰਡ ਦੇ ਵਿੱਚ ਨਵੇਂ ਸਕਿਉਰਿਟੀ ਫੀਚਰਸ ਪਾਉਣੇ ਆ ਤਾਂ 24 ਤੱਕ ਹੀ ਦਿੰਦੇ ਆ ਸਾਰਿਆਂ ਨੂੰ ਉਸ ਤੋਂ ਬਾਅਦ ਫਿਰ ਨਵੇਂ ਇਸ਼ੂ ਕਰਨਗੇ ਤੁਹਾਨੂੰ ਅੱਛਾ ਜੀ ਉਹ ਮਤਲਬ ਫਿਰ ਮਤਲਬ ਇਹਨੇ 10-10 ਸਾਲ ਦਾ ਹੋਏਗਾ ਜਾਂ ਜਿੱਦਾਂ OTI ਆਪਾਂ ਨੂੰ ਪੈ ਜਾਂਦਾ ਫੋਰ ਲਾਈਫ ਨਹੀਂ ਨਹੀਂ ਹੈਗਾ ਤਾਂ ਇਹ ਫੋਰ ਲਾਈਫ ਹੀ ਆ ਪਰ ਹੁਣ 24 ਤੋਂ ਬਾਅਦ ਪਤਾ ਨਹੀਂ ਕਿੰਨੇ ਸਾਲ ਦਾ 24 ਦੇ ਵਿੱਚ ਨਵੀਂ ਪਾਲਿਸੀ ਬਣਾ ਕੇ ਦੱਸਣਗੇ ਫਿਰ ਕਿੰਨੇ ਜਰ ਦਾ ਦੇਣਾ ਅੱਛਾ ਪਰ ਹੈ ਤੁਹਾਡਾ ਲਾਈਫ ਵਾਸਤੇ ਹੀ ਆ ਇਹਦੇ ਵਿੱਚ ਤੁਹਾਨੂੰ ਅੱਗੇ ਕੋਈ ਫੀਸ ਵਗੈਰਾ ਨਹੀਂ ਭਰਨੀ ਪੈਣੀ ਠੀਕ ਹੈ ਜੀ ਥੈਂਕ ਯੂ ਵੈਰੀ ਮਚ ਓਕੇ ਜੀ ਥੈਂਕ ਯੂ ਓਕੇ ਜੀ ਨਹੀਂ ਮੇਰੇ ਖਿਆਲ ਆਪਾਂ ਕਾਲ ਸ਼ਾਇਦ ਅਸੀਂ ਹੋਰ ਨਹੀਂ ਲੈ ਸਕਾਂਗੇ ਸਮਾਂ ਸਾਡੇ ਕੋਲ ਥੋੜਾ ਹੀ ਰਹਿ ਗਿਆ ਤੇ ਅਸੀਂ ਉਹਨਾਂ ਤੋਂ ਖਿਮਾ ਦੇ ਜਾਂਚ ਕਰਾਂਗੇ ਹਾਂਜੀ ਜੇ ਕਿਸੇ ਦਾ ਕੋਈ ਜ਼ਰੂਰੀ ਕੰਮ ਰਹਿ ਗਿਆ ਤੁਸੀਂ ਸੰਗਤ ਟੀਵੀ ਤੋਂ ਨੰਬਰ ਲੈ ਕੇ ਮੇਰੇ ਨਾਲ ਕੱਲ ਨੂੰ 9 ਤੋਂ 5 ਦੇ ਵਿੱਚ ਪਲੀਜ਼ ਗੱਲ ਕਰ ਲਿਓ ਜੇ ਮੈਂ ਫੋਨ ਨਹੀਂ ਚੁੱਕਿਆ ਕਿਉਂਕਿ ਮੈਂ ਕੱਲ ਨੂੰ ਕਲਾਇੰਟਸ ਵੀ ਦੇਖਣੇ ਤਾਂ ਫਿਰ ਇਹ ਨਾ ਕਿ ਉਹ ਫੋਨ ਨਹੀਂ ਚੱਕਦੇ ਤੁਸੀਂ ਮੈਸੇਜ ਛੱਡ ਦਿਓ WhatsApp ਤੇ ਮੈਂ ਵਾਪਸ ਫੋਨ ਕਰ ਲਊਗਾ ਹਾਂ ਠੀਕ ਹੈ ਤੇ ਦੂਸਰੇ ਜਿਹੜੇ ਪਾਸਪੋਰਟ ਵਾਲੀ ਗੱਲ ਆਪਾਂ ਕਲੀਅਰ ਕਰ ਦਈਏ ਜੇ ਹੁਣ 4 ਫੈਮਿਲੀ ਮੈਂਬਰ ਆ ਉਹਨਾਂ ਨੇ 7 ਸਾਲ ਦਾ ਬੱਚਾ ਹੋਇਆ ਹਾਂ ਉਹਦੇ ਬੇਸ ਤੇ ਐਪਲੀਕੇਸ਼ਨ ਲਾਉਣੀ ਆ ਜਿਹੜਾ ਮੇਨ ਐਪਲੀਕੈਂਟ ਆ ਉਹਦਾ ਪਾਸਪੋਰਟ ਵੈਲਿਡ ਹੋਣਾ ਚਾਹੀਦਾ ਠੀਕ ਹੈ ਹਾਂਜੀ ਠੀਕ ਹੈ ਨਾ ਉਹਦਾ ਰੀਜ਼ਨ ਕੀ ਹੈ ਜਦੋਂ ਆਪਾਂ ਐਪਲੀਕੇਸ਼ਨ ਸ਼ੁਰੂ ਕਰਨੇ ਆ ਉਹ ਪਾਸਪੋਰਟ ਦਾ ਨੰਬਰ ਵਗੈਰਾ ਮੰਗਦੇ ਆ ਬਿਲਕੁਲ ਤਾਂ ਸਾਰਾ ਦੇਣਾ ਪੈਂਦਾ ਜੇ ਬੱਚਿਆਂ ਦਾ ਵੈਲਿਡ ਨਹੀਂ ਵੀ ਹੈਗਾ ਜਾਂ ਜਿਹੜੇ ਸਪਾਊਸ ਉਹਦਾ ਨਹੀਂ ਹੈਗਾ ਉਹ ਉਹਨਾਂ ਨੂੰ ਦੱਸ ਦੇਣਾ ਕਿ ਅਸੀਂ ਅਪਲਾਈ ਕੀਤੇ ਹੋਏ ਆ ਤਾਂ ਉਹਦੀ ਕੋਈ ਰਸੀਦ ਇਹਨਾਂ ਕੋਲ ਸਲਿੱਪ ਹੈਗੀ ਆ ਉਹ ਦੇ ਦੇਣ ਤਾਂ ਉਹਦੇ ਨਾਲ ਚੱਲ ਜਾਏ ਹਾਂ ਕਵਰਿੰਗ ਲੈਟਰ ਦੇ ਵੀ ਐਕਸਪਲੇਨ ਕਰ ਸਕਦੇ ਆ ਹਾਂਜੀ
बाकी जिहड़ी वन डे वाली सर्विस आ जे पेपर तुहाडे पूरे आ तुसीं ओह वी अप्लाई कर सकदे आ जे पेपर पूरे नहीं हैगे तां रिस्क ना लिओ क्योंकि बहुत ज्यादा फीस उहदे च दलजीत जी मैं ते दर्शक नूं बेनती करूं जिन्हां ने इदां दा केस लाउणा ओह किसे एक्सपर्ट वकील नाल पहलों कंसल्ट कर लैण ओहनूं पेपर सारे दिखा लैण जे पेपर राइट आ तां ओह पैसे खराब करना नहीं ते जे ओह अपने आप ही वी साडे पेपर पूरे ही आ कई कोई छोटी जी भी गल रह गई तो फीस वापस नहीं दिंदे नहीं नहीं फीस वापस नहीं दिंदे तो फिर बंदे नूं निराशा हुंदी आ क्योंकि जिस तरह आ जिहड़ा बायोमैट्रिक कार्ड भी है जिहड़े इंडेफिनिट पीरियड हैगी आ ਉਹ ਵੀ ਵਨ ਡੇ ਸਰਵਿਸ ਹੈਗੀ ਉਹਦਾ ਵੀ 800 ਪਾਉਂਡ ਉਹ ਚਾਰਜ ਕਰਦੇ ਐਕਸਟਰਾ ਹਾਂਜੀ ਜਿਹੜੇ ਜਿਹੜੇ ਬਾਇਓਮੈਟ੍ਰਿਕ ਕਾਰਡ ਲੈਣਾ ਚਾਹੁੰਦੇ ਆ ਨਾ ਜਲਦੀ ਹੁਣ ਜਿੱਦਾਂ ਭਾਈ ਸਾਹਿਬ ਜਿੱਦਾਂ ਫੋਨ ਆਇਆ ਸੀ ਲੈਸਟਰ ਤੋਂ ਹਾਂ ਉਹ ਕਹਿੰਦੇ ਵੀ ਉਹਨਾਂ ਨੂੰ ਕੰਮ ਲਈ ਜ਼ਰੂਰੀ ਆ ਹਾਂਜੀ ਤੁਸੀਂ ਜੇ ਜਲਦੀ ਲੈਣਾ ਆ ਤਾਂ ਤੁਸੀਂ ਇਹਦਾ ਤਰੀਕਾ ਇਹ ਆ ਐਪਲੀਕੇਸ਼ਨ ਲਾਓ ਹਾਂ ਜਿੱਥੇ ਕੰਮ ਕਰਦੇ ਆ ਨਾ ਉਹਨਾਂ ਨੂੰ ਐਪਲੀਕੇਸ਼ਨ ਦਾ ਨੰਬਰ ਦੇ ਦਿਓ ਬਿਲਕੁਲ ਫਿੰਗਰਪ੍ਰਿੰਟਸ ਦੀ ਡੇਟ ਬੁੱਕ ਕਰਕੇ ਲੈਟਰ ਦੀ ਕਾਪੀ ਦੇ ਦਿਓ ਜਿੱਦਾਂ ਅਸੀਂ ਕਿਸੇ ਦਾ ਬੁੱਕ ਕੀਤਾ ਸੀ ਆਪਣੇ ਕਲਾਇੰਟ ਦੇ ਬਿਹਾਫ ਤੇ ਉਹਨਾਂ ਦੇ ਕੰਮ ਤੇ ਈਮੇਲ ਕਰ ਦੇਣੀ ਹੈ ਵੀ ਅਸੀਂ ਇਹਨਾਂ ਦੀ ਐਪਲੀਕੇਸ਼ਨ ਸਬਮਿਟ ਕਰਤੀ ਇੰਨੇ ਟਾਈਮ 'ਚ ਇਹਨਾਂ ਨੂੰ BRP ਕਾਰਡ ਮਿਲ ਜੂਗਾ ਇਹਨਾਂ ਕੋਲੇ ਕੰਮ ਦਾ ਰਾਈਟ ਹੈਗਾ ਤੁਸੀਂ ਹੋਮ ਆਫਿਸ ਕੋਲੋਂ ਚੈੱਕ ਕਰ ਸਕਦੇ ਹਾਂ ਬਿਲਕੁਲ ਦੇਖੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਜਿਹੜੇ ਸਾਡੇ ਐਕਸਪਰਟ ਵਕੀਲ ਆ ਉਹਨਾਂ ਦੇ ਨਾਲ ਡਿਸਕਸ ਜ਼ਰੂਰ ਕਰ ਲੈਣੀ ਚਾਹੀਦੀ ਤਾਂ ਕਿ ਕੋਈ ਅੜਚਣ ਨਾ ਆਵੇ ਅਤੇ ਇੱਦਾਂ ਦੇ ਕਈ ਵਾਰ ਅਸੀਂ ਜਿਹਨਾਂ ਕੋਲ ਤਜਰਬਾ ਵੀ ਨਹੀਂ ਹੁੰਦਾ ਗਲਤ ਬੰਦਿਆਂ ਦੇ ਕੋਲੋਂ ਐਡਵਾਈਸ ਲੈ ਕੇ ਅਸੀਂ ਗੱਲ ਕਰ ਲੈਂਦੇ ਉੱਥੇ ਪੈਸੇ ਵੀ ਖਰਾਬ ਹੁੰਦੇ ਤੇ ਹੋਰ ਵੀ ਹੁਣ ਜਿਹੜੇ ਜਿਹੜੀ 30 ਜੂਨ ਡੈਡਲਾਈਨ ਸੀਗੀ ਹੋਮ ਆਫਿਸ ਦੀ 30 ਜੂਨ ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਵੀ ਹੋਮ ਆਫਿਸ ਦੀ ਵੈਬਸਾਈਟ ਤੇ ਲਿਖਿਆ ਕਿ ਜੇ ਕੋਈ ਤੁਹਾਡੇ ਕੋਲ ਕਾਰਨ ਹੈਗਾ ਵੈਲਿਡ ਰੀਜ਼ਨ ਹਾਂ ਕਿ ਤੁਹਾਡੇ ਤੋਂ 30 ਜੂਨ ਤੱਕ ਐਪਲੀਕੇਸ਼ਨ ਨਹੀਂ ਲੱਗੀ ਉਹ ਰੀਜ਼ਨ ਸਾਨੂੰ ਦੱਸ ਕੇ ਤੁਸੀਂ ਹਾਲੇ ਵੀ ਐਪਲੀਕੇਸ਼ਨ ਲਾ ਸਕਦੇ 30 ਜੂਨ ਤੋਂ ਬਾਅਦ ਵੀ ਹਾਂ 30 ਜੂਨ ਤੋਂ ਬਾਅਦ ਤੁਸੀਂ ਐਪਲੀਕੇਸ਼ਨ ਸਿਰਫ ਤਾਂ ਲਾ ਸਕਦੇ ਹੋ ਜੇ ਜਿਹੜੇ ਯੂਰਪੀਅਨ ਫੈਮਿਲੀ ਮੈਂਬਰ ਆ ਉਹ 31 December 2020 ਤੋਂ ਪਹਿਲਾਂ UK ਆਏ ਹੋਏ ਸੀ ਆਏ ਹੋਣ ਪ੍ਰੀ ਸੈਟਲ ਸਟੇਟਸ ਉਹਨਾਂ ਨੇ ਲੈ ਲਿਆ ਹੋਇਆ ਆਪਣਾ ਤੇ ਉਹਨਾਂ ਦਾ ਰਿਲੇਸ਼ਨਸ਼ਿਪ ਉਸ ਫੈਮਿਲੀ ਮੈਂਬਰ ਨਾਲ 31 December 2020 ਤੋਂ ਪਹਿਲਾਂ ਦਾ ਸੀ ਜਿਹਨੂੰ ਉਹ ਮੰਗਾਉਣਾ ਚਾਹੁੰਦੇ ਜੀ ਤਾਂ ਉਹਨਾਂ ਦੀ ਐਪਲੀਕੇਸ਼ਨ ਤੁਸੀਂ ਹਾਲੇ ਵੀ ਲਾ ਸਕਦੇ ਹਾਂ ਉਹਦਾ ਇਹ ਐਪਲੀਕੇਸ਼ਨ ਜਿਹੜੀ ਮਤਲਬ ਡੇਟ ਲੰਘਣ ਤੋਂ ਬਾਅਦ ਉਹਦਾ ਵੀ ਸੋਲਿਡ ਪ੍ਰੂਫ ਹੋਵੇ ਵੀ ਕਿਉਂ ਨਹੀਂ ਕਰ ਸਕੇ ਹੁਣ ਕਈ ਰੀਜ਼ਨ ਹੈਗੇ ਸਾਡੇ ਕੋਲ ਕਈ ਕਲਾਇੰਟ ਹੈਗੇ ਉਹਨਾਂ ਨੂੰ ਬਰਥ ਸਰਟੀਫਿਕੇਟ ਅਪਲਾਈ ਕੀਤੇ ਨੂੰ ਸਾਲ ਹੋ ਗਿਆ ਮਿਲਿਆ ਨਹੀਂ ਠੀਕ ਹੈ ਕੋਈ ਇਸ ਤਰ੍ਹਾਂ ਦੂਸਰੀ ਗੱਲ ਉਹਨਾਂ ਨੇ ਬੱਚਾ ਇੱਕ ਅਡਾਪਟ ਕੀਤਾ ਅਪ੍ਰੈਲ ਦੇ ਵਿੱਚ ਕਿਸੇ ਨੇ ਜੀ ਅਪ੍ਰੈਲ 'ਚ ਬੱਚਾ ਅਡੋਪਟ ਕੀਤਾ ਹੈ ਤਾਂ ਉਹ ਉਹਦੇ ਬੱਚੇ ਦੇ ਬਰ ਪੇਪਰ ਵਗੈਰਾ ਅਡੋਪਸ਼ਨ ਦੇ ਬਣਦੇ ਬਣਦੇ June 30 ਡੇਟ ਲੰਘ ਗਈ ਇਸ ਤਰ੍ਹਾਂ ਦੇ ਜਿਹੜੇ ਵੈਲਿਡ ਰੀਜ਼ਨ ਹੈਗੇ ਆ ਤੁਸੀਂ ਜਾਂ ਬੱਚਾ ਬਾਅਦ 'ਚ ਪੈਦਾ ਹੋਇਆ ਹਾਂਜੀ ਉਹਦੇ ਪੇਪਰ ਤੁਸੀਂ ਅਪਲਾਈ ਕਰਨੇ ਆ ਤਾਂ ਇਸ ਤਰ੍ਹਾਂ ਦੇ ਜੇ ਵੈਲਿਡ ਰੀਜ਼ਨ ਹੈਗੇ ਤੁਹਾਡੇ ਕੋਲ ਤੁਸੀਂ ਕਰ ਸਕਦੇ ਹੋ ਕੋਈ ਕੋਵਿਡ ਨਾਲ ਕੋਈ ਬਿਮਾਰ ਵੀ ਹੋ ਗਿਆ ਜੇ ਕੋਈ ਹਸਪੀਟਲ ਚਲੇ ਗਿਆ ਤਾਂ ਉਹ ਵੀ ਪ੍ਰੂਫ ਹੈ ਕਿ ਜੇ ਕਈ ਵਾਰ ਇਦਾਂ ਦੇ ਵੀ ਹੋਏ ਆ ਕਈ ਬਿਲਕੁਲ ਬਿਲਕੁਲ ਹੋਇਆ ਕਿਉਂਕਿ ਸੋਲਿਡ ਪ੍ਰੂਫ ਹੋਵੇ ਫਿਰ ਤੁਸੀਂ ਤੇ ਇਹਦੇ ਲਈ ਡੇਟ ਕਿੱਥੋਂ ਤੱਕ ਰੱਖੀ ਉਹਨਾਂ ਨੇ ਹਾਲੇ ਇਹਨਾਂ ਨੇ ਕੁਛ ਨਹੀਂ ਕਿਹਾ ਉਹਨਾਂ ਨੇ ਕਿਹਾ ਤੁਸੀਂ ਹਾਲੇ ਐਪਲੀਕੇਸ਼ਨ ਲਾ ਸਕਦੇ ਆ ਮੇਰੇ ਖਿਆਲ ਆ ਸਾਲ ਤੱਕ ਰਿਲੈਕਸੇਸ਼ਨ ਦੇਣਗੇ ਕੋਵਿਡ ਕਰਕੇ ਬਹੁਤ ਸਾਰੀਆਂ ਚੀਜ਼ਾਂ 'ਚ ਇਹਨਾਂ ਨੇ ਰਿਲੈਕਸੇਸ਼ਨ ਦਿੱਤੀ ਆ ਬਿਲਕੁਲ ਬਿਲਕੁਲ ਪਰ ਤੁਹਾਡੇ ਕੋਲ ਪ੍ਰੂਫ ਕੋਈ ਨਾ ਕੋਈ ਹੋਣਾ ਚਾਹੀਦਾ ਹਾਂ ਬਿਲਕੁਲ ਹਾਂਜੀ ਪ੍ਰੂਫ ਸੋਲਿਡ ਪ੍ਰੂਫ ਹੋਵੇ ਤੇ ਇਹ ਫੇਰ ਤੁਸੀਂ ਕਰ ਸਕਦੇ ਇਹ ਤਾਂ ਸਿਰਫ ਯੂਰਪੀਅਨ ਦੀ ਗੱਲ ਆ ਹਾਂਜੀ ਇਹ ਤਾਂ ਸਿਰਫ ਯੂਰਪੀਅਨ ਦੀ ਗੱਲ ਆ ਲੇਕਿਨ ਕੋਵਿਡ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਜਿੱਦਾਂ ਹੁਣ OCI ਜੇ ਕਿਸੇ ਨੇ ਕੋਈ ਚੇਂਜ ਕਰਨਾ ਸੀ ਉਹ ਵੀ ਇਹਨਾਂ 31 December ਤੱਕ ਕਰ ਦਿੱਤਾ ਹਾਂਜੀ 31 December ਤੱਕ ਤੁਸੀਂ ਉਹ ਪੁਰਾਣਾ ਹੀ ਆਪਣਾ ਯੂਜ਼ ਕਰ ਸਕਦੇ ਪੁਰਾਣਾ ਤੇ ਨਵਾਂ ਪਾਸਪੋਰਟ ਲੈ ਕੇ ਨਾਲ OCI ਲੈ ਕੇ ਤੁਸੀਂ ਟਰੈਵਲ ਕਰ ਸਕਦੇ ਹਾਂ ਬਾਕੀ 19 ਤੋਂ ਬਾਅਦ ਦੇਖੋ ਸ਼ਾਇਦ ਫਲਾਈਟਾਂ ਖੁੱਲ ਜਾਣ ਤੇ ਉਹਦੇ ਲਈ ਅਸੀਂ ਪਿਛਲੇ ਹਫ਼ਤੇ ਵੀ ਉਹਦਾ ਦੱਸਿਆ ਜੀ ਇੱਕ ਹੋਰ ਜਿਹੜੀ ਇੰਡੀਅਨ ਗੌਰਮੈਂਟ ਨੇ ਮਤਲਬ ਆਪਣੀ ਵੈਬਸਾਈਟ 'ਤੇ ਉਹ ਕਿਹੜੀ ਤਰੀਕ ਤੋਂ ਸ਼ੁਰੂ ਹੁੰਦਾ 5 ਲੱਖ ਬੰਦੇ ਨੂੰ 500,000 ਵਿਜ਼ਟਰ ਜਿਹੜਾ ਆ ਕਿ ਉਹ ਫਰੀ ਆਫ ਚਾਰਜ ਫੀਸ ਨਹੀਂ ਲੱਗਣੀ ਵੀਜ਼ੇ ਦੀ ਜਿਨ੍ਹਾਂ ਨੇ ਇੰਡੀਆ ਨੂੰ ਜਾਣਾ ਅਤੇ ਵੀਜ਼ਾ ਲੈਣਾ ਕਿਉਂਕਿ ਹਾਲੇ ਤਾਂ ਵੀਜ਼ੇ ਦੀ ਉੱਦਾਂ ਹੀ ਐਪਲੀਕੇਸ਼ਨ ਨਹੀਂ ਹੋ ਰਹੀ ਲੇਕਿਨ ਇਹ ਉਹਨਾਂ ਨੇ ਡਿਕਲੇਅਰ ਕਰ ਦਿੱਤਾ ਵੀ 31 March 2022 ਤੱਕ 2022 ਤੱਕ ਉਹ ਵੈਲਿਡ ਰਹਿਣਾ ਉਹ ਡੇਟ ਉਹਦੇ ਵਿੱਚ ਜੇ ਕਿਸੇ ਨੇ ਇੰਡੀਆ ਨੂੰ ਵਿਜ਼ਿਟ ਕਰਨ ਜਾਣਾ ਅਤੇ ਉਹ ਫਰੀ ਐਪਲੀਕੇਸ਼ਨ ਆਊਗੀ ਫਰੀ ਮਤਲਬ ਕੋਈ ਉਹਦੇ ਵੀਜ਼ਾ ਫੀਸ ਨਹੀਂ ਲੱਗਣੀ ਪਰ ਐਪਲੀਕੇਸ਼ਨ ਤਾਂ ਲਾਉਣੀ ਪਊ ਹਾਂ ਐਪਲੀਕੇਸ਼ਨ ਲਾਉਣੀ ਪਊ ਤਦ ਹੀ ਪਤਾ ਲੱਗੂ ਨਾ ਜੀ ਐਪਲੀਕੇਸ਼ਨ ਲਾਉਣਗੇ ਤਾਂ ਪਤਾ ਲੱਗਣਾ ਉਹਦੇ 'ਚ 5 ਲੱਖ ਨੂੰ ਮਤਲਬ ਫਰੀ ਵਰਲਡ ਸਾਰੇ ਵਰਲਡ 'ਚੋਂ ਉਹਦਾ ਕਾਰਨ ਕਿ ਜਿੱਦਾਂ ਉਹਨਾਂ ਨੇ ਇਹ ਵੀ ਸਰਵੇ 'ਚ ਦੱਸਿਆ ਹੋਇਆ 2019 ਦੇ ਵਿੱਚ 11 ਮਿਲੀਅਨ ਵਿਜ਼ਟਰ ਗਿਆ ਇੰਡੀਆ ਦੇ ਵਿੱਚ
11 मिलियन जिहड़ा विजिटर गया ते उहनां दी औसत कढ़ी तकरीबन एवरेज 21 दिन रहिंदा 2400 रुपया एवरी डे ओह उत्थे स्पेंड करदा उहदे नाल किन्नी इकोनमी नूं सपोर्ट मिलदी ए मेरा ख्याल एनकरेज करदे वी जिहड़े विजिटर बाहरों इस करके उहनां ने इह चंगी गल है हांजी चंगी गल है दोवें पासे चंगी गल है गवर्नमेंट लई वी चंगी गल है लोकां लई वी जान लिया वालिआं वी चंगी गल उहनां ने उत्थे जा के ते खर्चा करना ही करना हांजी ते इक फीस तों बगैरा वीजा देना बहुत वधिया गल है पर इहदे लई असीं जो वी साडे कोल जानकारी आऊगी असीं तुहाडे नाल ਸਾਂਝੀ ਕਰਦੇ ਰਵਾਂਗੇ ਤੇ ਹੋਰ ਦਲਜੀਤ ਜੀ ਤੁਸੀਂ ਜਿਹੜਾ ਜਿੱਦਾਂ ਫੈਮਿਲੀ ਆ ਪ੍ਰੋਬਲਮ ਵੀ ਹੈਗੀ ਆ ਜੀ ਉਹਦੇ ਲਈ ਜਿਹੜੀਆਂ ਪ੍ਰੋਪਰਟੀ ਦੀਆਂ ਬੜਾ ਝਗੜਾ ਪੈਂਦਾ ਉਹਦੇ ਲਈ ਕੋਈ ਤੁਸੀਂ ਥੋੜਾ ਬੜਾ ਕੋਈ ਦੱਸ ਦਿਓ ਆਪਣੇ ਕੋਲ ਮਿੰਟ ਤੇ ਚਾਰ ਕੀ ਰਹਿੰਦੇ ਆ ਜੀ ਹਾਂਜੀ ਪ੍ਰੋਪਰਟੀ ਦਾ ਇਹ ਹੈਗਾ ਪਹਿਲੀ ਗੱਲ ਤਾਂ ਆਪਾਂ ਇਹ ਦੇਖਣਾ ਹੁੰਦਾ ਪ੍ਰੋਪਰਟੀ ਜੁਆਇੰਟ ਨੇਮ ਤੇ ਸੈਪਰੇਟ ਨੇਮ ਤੇ ਅੱਛਾ ਕਈ ਲੋਕਾਂ ਨੂੰ ਇਹ ਬੜੀ ਗਲਤ ਫਹਿਮੀ ਆ ਵੀ ਪ੍ਰੋਪਰਟੀ ਮੇਰੇ ਇਕੱਲੇ ਦੇ ਨਾਮ ਤੇ ਆ ਵੀ ਦੂਸਰੀ ਪਾਰਟੀ ਕੁਛ ਕਰ ਨਹੀਂ ਸਕਦੀ ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ ਜਦੋਂ ਤੁਹਾਡੀ ਮੈਰਿਜ ਲਾਈਕ ਲੰਬੇ ਸਮੇਂ ਤੱਕ ਚੱਲਦੀ ਆ ਉਸ ਤੋਂ ਬਾਅਦ ਤੁਸੀਂ ਸੈਪਰੇਟ ਹੋ ਜਾਂਦੇ ਤਾਂ ਭਾਵੇਂ ਪ੍ਰੋਪਰਟੀ ਜਿਹਦੇ ਮਰਜ਼ੀ ਨਾਮ ਤੇ ਆ ਜੀ 50-50 ਹੋ ਸਕਦੀ ਪਰ ਇਹ ਡਿਵੋਰਸ ਦਾ ਵੀ ਡਿਪੈਂਡ ਕਰਦਾ ਕਿੰਨੀ ਲੰਮੀ ਤੁਹਾਡੀ ਮੈਰਿਜ ਲਾਈਫ ਆ ਹਾਂਜੀ ਹਾਂਜੀ ਉਹਦੇ ਤੇ ਵੀ ਫਰਕ ਹੈਗਾ ਪ੍ਰੋਪਰਟੀ ਲੈਣ ਲਈ ਕਰਦਾ ਮੰਨ ਲਓ ਤੁਹਾਡੀ ਹਸਬੈਂਡ ਨੇ ਪ੍ਰੋਪਰਟੀ ਖਰੀਦੀ ਜੀ ਤਾਂ ਸਾਲ ਵਿਆਹ ਤੋਂ ਪਹਿਲਾਂ ਉਹਨੇ ਪ੍ਰੋਪਰਟੀ ਲਈ ਸੀ ਹਾਂਜੀ ਸਾਲ ਬਾਅਦ ਡਿਵੋਰਸ ਹੋ ਗਿਆ ਤਾਂ ਵਾਈਫ ਨੂੰ ਤਾਂ ਉਹਦੇ ਚੋਂ ਕੁਛ ਨਹੀਂ ਮਿਲਣਾ ਨਾ ਕਿਉਂਕਿ ਉਹਨੇ ਪ੍ਰੋਪਰਟੀ 'ਚ ਕੋਈ ਕੰਟਰੀਬਿਊਸ਼ਨ ਕੀਤੀ ਨਹੀਂ ਕੀਤੀ ਨਹੀਂ ਤਾਂ ਫਿਰ ਉਹਨੂੰ ਕੋਰਟ ਜਾਣ ਦਾ ਵੀ ਕੋਈ ਫਾਇਦਾ ਨਹੀਂ ਹੋਣਾ ਸਾਲ ਬਾਅਦ ਉਹ ਸੈਪਰੇਟ ਹੋ ਗਈ ਨਾ ਤਾਂ ਉਹਨੇ ਪ੍ਰੋਪਰਟੀ 'ਚ ਕੰਟਰੀਬਿਊਸ਼ਨ ਕੀਤਾ ਨਾ ਹੀ ਮੈਰਿਜ ਦੀ ਕੋਈ ਲਾਈਫ ਹੈਗੀ ਆ ਸਾਲ ਬਾਅਦ ਤੁਸੀਂ ਨਾ ਹੀ ਬੱਚਿਆਂ ਦੀ ਲਾਈਫ 'ਚ ਕੋਈ ਕੰਟਰੀਬਿਊਸ਼ਨ ਹੈ ਪਰ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖੀਆਂ ਡਿਪੈਂਡ ਕਰਦਾ ਹਰ ਵੱਖਰੇ ਵੱਖਰੇ ਜਿੱਦਾਂ ਹਰ ਇੱਕ ਦੇ ਹਾਲਾਤ ਵੱਖਰੇ ਵੱਖਰੇ ਆ ਪਰ ਅਸੀਂ ਹੁਣ ਜਨਰਲ ਜੋ ਆਈਡੀਆ ਹੁੰਦਾ ਸਾਡੇ ਕੋਲ ਅਸੀਂ ਦੱਸ ਦਿੰਦੇ ਹਾਂ ਦਰਸ਼ਕਾਂ ਨੂੰ ਪਰ ਜੇ ਪ੍ਰੋਪਰਟੀ ਦਾ ਤੁਸੀਂ ਕੇਸ ਕਲੇਮ ਕਰਨਾ ਪਹਿਲਾਂ ਮੀਡੀਏਸ਼ਨ ਕੋਲੇ ਜਾਣਾ ਪੈਂਦਾ ਹਾਂਜੀ ਮੀਡੀਏਸ਼ਨ ਦੇ ਥਰੂ ਤੁਸੀਂ ਦੂਸਰੀ ਪਾਰਟੀ ਨੂੰ ਕੰਟੈਕਟ ਕਰਨਾ ਜੇ ਤਾਂ ਦੂਸਰੀ ਪਾਰਟੀ ਮੀਡੀਏਸ਼ਨ ਨੂੰ ਰਿਪਲਾਈ ਕਰ ਦਿੰਦੀ ਹੈ ਫਿਰ ਮੀਡੀਏਸ਼ਨ ਦੇ ਥਰੂ ਤੁਸੀਂ ਆਪਸ ਵਿੱਚ ਐਗਰੀਮੈਂਟ ਕਰ ਸਕਦੇ ਹਾਂਜੀ ਤੇ ਕਲੀਨ ਬ੍ਰੇਕ ਕਰ ਸਕਦੇ ਹਾਂ ਕਲੀਨ ਮੀਡੀਏਸ਼ਨ ਕੌਣ ਹੁੰਦੇ ਆ ਜਿਹੜੇ ਮਤਲਬ ਮੀਡੀਏਸ਼ਨ ਬੇਸਿਕਲੀ ਕੁਆਲੀਫਾਈਡ ਕਾਉਂਸਲਰ ਵਾਂਗ ਹੁੰਦੇ ਆ ਜਿਹੜੇ ਤੁਹਾਨੂੰ ਸਲਾਹ ਦਿੰਦੇ ਆ ਕਿ ਤੁਹਾਡੇ ਕੀ ਰਾਈਟਸ ਆ ਤਾਂ ਤੁਸੀਂ ਕੋਰਟ ਕਿੱਥੋਂ ਲੱਭਦੇ ਆ ਕਿੱਦਾਂ ਬੰਦਾ ਉਹਨਾਂ ਨਾਲ ਕੰਟੈਕਟ ਕਰੇ ਬੇਸਿਕਲੀ ਤੁਸੀਂ ਆਨਲਾਈਨ ਵੀ ਮੀਡੀਏਸ਼ਨ ਨੂੰ ਸਰਚ ਕਰ ਸਕਦੇ ਪਰ ਸਾਡੇ ਥਰੂ ਵੀ ਕਰ ਸਕਦੇ ਠੀਕ ਹੈ ਸਾਡੇ ਕੋਲ 2-3 ਡਿਫਰੈਂਟ ਮੀਡੀਏਸ਼ਨ ਹੁੰਦੇ ਆ ਅਸੀਂ ਉਹਨਾਂ ਨੂੰ ਕੇਸ ਰੈਫਰ ਕਰ ਦਿੰਨੇ ਠੀਕ ਹੈ ਫਿਰ ਉਹ ਡਾਇਰੈਕਟਲੀ ਤੁਹਾਡੇ ਨਾਲ ਗੱਲਬਾਤ ਕਰਦੇ ਆ ਫਿਰ ਦੂਸਰੀ ਪਾਰਟੀ ਨਾਲ ਕਰਦੇ ਆ ਜੀ ਫਿਰ ਉਹ ਕਹਿੰਦੇ ਆ ਵੀ ਤੁਸੀਂ ਮਿਲਣਾ ਚਾਹੁੰਦੇ ਹੋ ਅੱਜ ਕੱਲ੍ਹ ਤਾਂ ਹੁਣ ਵੀਡੀਓ ਕਾਲ 'ਤੇ ਗੱਲ ਕਰਦੇ ਨੇ ਹਾਂਜੀ ਹਾਂਜੀ ਤਾਂ ਜੇ ਮਿਲਣਾ ਚਾਹੁੰਦੇ ਹੋ ਤੁਹਾਨੂੰ ਆਪਣੇ ਆਫਿਸ 'ਚ ਬੁਲਾ ਕੇ ਬਿਠਾ ਕੇ ਦੱਸ ਦਿੰਦੇ ਆ ਵੀ ਜੇ ਤੁਸੀਂ ਕੋਰਟ ਇਹ ਮੀਡੀਏਸ਼ਨ ਦੀ ਸਰਵਿਸ ਇਸ ਲਈ ਸ਼ੁਰੂ ਹੋਈ ਆ ਤਾਂ ਕਿ ਕੋਰਟ ਜਾਣ ਤੋਂ ਪਹਿਲਾਂ ਹੀ ਸੋਲਵ ਹੋ ਜਾਏ ਕੋਰਟ ਦਾ ਟਾਈਮ ਵੀ ਬਚਾਓ ਆਪਣੇ ਪੈਸੇ ਤੇ ਟਾਈਮ ਵੀ ਬਚਾਓ ਤੇ ਇਹ ਇਹਨਾਂ ਦੀ ਮੀਡੀਏਸ਼ਨ ਦੀ ਵੀ ਕੋਈ ਫੀਸ ਹੁੰਦੀ ਹੈ ਬਿਲਕੁਲ ਫੀਸ ਹੁੰਦੀ ਹੈ ਇਹਨਾਂ ਦੀ ਰੀਜ਼ਨੇਬਲ ਫੀਸ ਹੁੰਦੀ ਹੈ ਤਕਰੀਬਨ 100-150 ਪਾਉਂਡ ਇੱਕ ਜਣੇ ਦੀ ਠੀਕ ਹੈ ਜੀ ਦੋਨਾਂ ਪਾਰਟੀ ਸ਼ੇਅਰ ਵੀ ਕਰ ਸਕਦੀਆਂ ਹਾਂਜੀ ਉਹ ਇੱਕ ਜਣੇ ਤੋਂ ਵੀ ਲੈ ਸਕਦੇ ਤਾਂ ਫਿਰ ਜੇ ਮੀਡੀਏਸ਼ਨ ਕੋਲ ਗੱਲ ਨਹੀਂ ਬਣਦੀ ਹਾਂਜੀ ਦੋਨੇ ਪਾਰਟੀਆਂ ਆਪਣੇ ਆਪਣੇ ਫਾਈਨੈਂਸ਼ੀਅਲ ਪੇਪਰ ਵਰਕ ਇੱਕ ਦੂਜੇ ਨੂੰ ਭੇਜਣ ਐਕਸਚੇਂਜ ਕਰਨ ਕੋਰਟ ਨੂੰ ਵੀ ਭੇਜਣ ਫਿਰ ਕੋਰਟ ਨੇ ਉਸ ਤੋਂ ਬਾਅਦ ਦੇਖਣਾ ਵੀ ਕਿਹਦਾ ਕੀ ਹਿੱਸਾ ਬਣਦਾ ਬਿਲਕੁਲ ਇਹਦੇ 'ਚ ਤੁਹਾਡੀ ਗੱਲ ਤੋਂ ਵੀ ਮੀਡੀਏਸ਼ਨ ਦੇ ਨਾਲ ਕੋਪ ਕਰਨਾ ਮੈਂ ਕਹਿੰਦਾ ਵੀ ਚੰਗੀ ਗੱਲ ਕਿਉਂਕਿ ਉਹਦੇ 'ਚ ਨੁਕਸਾਨ ਗਾਹ ਤੋਂ ਗਾਹ ਨੁਕਸਾਨ ਹੀ ਹੁੰਦਾ ਖਰਚੇ ਹੀ ਵੱਧਦੇ ਕੋਰਟ ਦਾ ਵੀ ਖਰਚਾ ਹੋਰ ਵੀ ਬੋਦਰੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ ਪਰ ਜਿੱਥੇ ਕੋਈ ਨਹੀਂ ਅੜੀ ਹੋ ਜਾਂਦੀ ਆ ਉੱਥੇ ਫਿਰ ਮਤਲਬ ਕੋਰਟਾਂ 'ਚ ਜਾ ਕੇ ਅੜੀ ਬਹੁਤ ਸਾਡੀ ਕਮਿਊਨਿਟੀ 'ਚ ਤਾਂ ਅੜੀ ਮੇਨ ਚੀਜ਼ ਆ ਹਾਂਜੀ ਚਲੋ ਅੱਛਾ ਜੀ ਬਾਕੀ ਹੋ ਸਕਦਾ ਦਲਜੀਤ ਜੀ ਵੀ ਆਪਣੇ ਕੋਲ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੋਰ ਹੁਣ ਅਤੇ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਅੱਜ ਇੱਥੇ ਕੋਈ ਗੱਲ ਹੋ ਨਹੀਂ ਸਕੀ ਕੱਲ੍ਹਾਂ ਹੀ ਅਤੇ ਤੁਸੀਂ ਇਸੇ ਤਰ੍ਹਾਂ ਹੀ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੁੰਦੇ ਰਿਹਾ ਕਰੋ ਤਾਂ ਕਿ ਲੋਕਾਂ ਨੂੰ ਜਿਹੜਾ ਮਤਲਬ ਜਾਣਕਾਰੀ ਮਿਲਦੀ ਰਹੇ ਬਾਕੀ ਕੋਈ ਸਵਾਲ ਰਹਿ ਗਿਆ ਫੋਨ ਤੇ ਗੱਲ ਕਰ ਲਿਓ ਕੱਲ ਨੂੰ ਸ਼ਹੀਦ ਉਧਮ ਸਿੰਘ ਸੈਂਟਰ ਆ ਜਾਓ ਹਾਂ ਇਹਨਾਂ ਨੇ ਸ਼ਹੀਦ ਉਧਮ ਸਿੰਘ ਵੈਲਫੇਅਰ ਸੈਂਟਰ 11 ਤੋਂ 2 ਵਜੇ ਤੱਕ ਹੋਣਾ ਤੇ ਮੈਂ ਵੀ ਤੁਹਾਡੇ ਕੋਲ ਕਲਾਇੰਟ ਲੈ ਕੇ ਕੱਲ ਨੂੰ ਆਉਣਾ ਆ ਜਾਓ ਹਾਂਜੀ ਤੇ ਮੈਂ ਆਪਣੇ ਦਰਸ਼ਕਾਂ ਤੋਂ ਜਿਨ੍ਹਾਂ ਦੇ ਫੋਨ ਨਹੀਂ ਲੈ ਸਕੇ ਉਹਨਾਂ ਤੋਂ ਅਸੀਂ ਖਿਮਾ ਚਾਹੁੰਦੇ ਹਾਂ ਜੇ ਕੋਈ ਗੱਲ ਗਲਤ ਕਹਿ ਗਈ ਉਹਦੇ ਵੀ ਖਿਮਾ ਚਾਹੁੰਦੇ ਅਗਲੇ ਹਫ਼ਤੇ ਇਸੇ ਤਰ੍ਹਾਂ ਹੀ ਪ੍ਰੋਗਰਾਮ ਲੈ ਕੇ ਫਿਰ ਆਪਦੀ ਸੇਵਾ ਵਿੱਚ ਹਾਜ਼ਰ ਹਾਂ